टीवी चैनल वेख रहे सारे दर्शकों सत श्री अकाल, यानी कि निरंजन सिंह वालों सत श्री अकाल। सो अज असी गल कर लगे हैं वो पत्थरों का शहर चंडीगढ़, जिदी बरूहां च एक कुग वसदा पिंड कंडाला, तो जिथे मजैल फार्म है जिथे असी अज इकट्ठे होए हैं। साडी धरती दे उत्ते बनिया चंडीगढ़, पंजाब की धरती ते बनिया होया चंडीगढ़ पत्थरों का शहर, जिथे अज सानू अपनी पहचान बनाउण लई बहुत वड्डे यतन करने पैंदे ने। अनेकां यतनां दे बावजूद भी अज पंजाबी जिहड़ी साडी विसार दित्ती गई आ, स्कूलां चों पंजाबी दे जिहड़े पंजाब दे स्टूडेंट सीगे उहनां नूं चंडीगढ़ दे स्कूलां च अज दाखला नहीं दित्ता जा रिहा। जां होर कईआं गल्लां दे उत्ते जिथे कि साडा हक बणदा सी, साडी धरती सी, साडा सब कुछ सी, पर अज सानू अपनी पंजाबी मां बोली लई उसे थां ते संघर्ष करना पै रिहा जिहड़ी साडी सी, साडी अपनी सी। जे असीं मुकाबले की गल करते हैं तो दूसरिया देशों के अंदर कनेडा, अमरीका, ऑस्ट्रेलिया जां यूके दे विच अज पंजाबी दूजी भाषा है कनेडा के अंदर गिनी गई है, पर साडे चंडीगढ़ के अंदर, साडे पंजाब के अंदर इन्ना कुछ होने के बावजूद असीं तीजे नंबर पर खड़े हाँ। जे किसी के बोर्ड लगा वेखिए तो उहदे ते लिखिया हुंदा चंडी, पहला अंग्रेजी च लिखिया, फिर हिंदी च लिखिया, तो पंजाबी का दूजा थां आ। भावें कि जतन बहुत किए गए सभ्याचार सोसायटियां ने, लेखक सभावां ने, होर विज्ञानिक साहित केंद्रां ने, जां बहुत सारिया सोसायटियां ने लगातार इस संघर्ष नूं अगे तोरन दा यतन किया, पर दुख इस गल दा कि जिन्नियां भी सरकारां इत्थे आईआं ने उन्हां सरकारां ने पंजाबी नूं बचाउण दी बजाए दूजियां भाषावां नूं कीड़ी जगह ते दित्ती, पर पंजाबी लई कोई यतन नहीं किया। हर साल एक नवंबर आउंदा जदों पंजाबी भाषा की गल करदे आं असीं, पर पंजाबी भाषा नूं वसारन वास्ते किसी भी यूनीवर्सिटी दे विच जां किसी भी होर थां दे उत्ते पंजाबी नूं बचाउण दा कोई यतन नहीं किया गया। भाषा विभाग के दफ्तर के सामने आप जो बोर्ड लगा वह अंग्रेजी नूं पंजाबी च किया गया। सो अज लोड़ इस गल दी है कि असी पंजाबी नूं बचाउण लई की यतन करते हैं। सो मेरे नाल अज वख-वख खेत्रां च कोई कवि ने, कोई शेरो शायरी करन वाले ने, कोई साहित्यकार ने, कोई लेखक ने, जिन्हां ने पंजाबी मां बोली लई लगातार काफ़ी सालों तो संघर्ष जिहड़ा वह जारी रख्या। सो अज उहनां नाल असीं गल करांगे कि अज पंजाबी दी जिहड़ी हालत आ उह किवें आ। सो सारे लेखक जिहड़े मेरे नाल ने, सो अज उहनां नूं तुहानूं असीं मुखातब करन लगे हाँ, तुहानूं मिलाउण लगे हाँ, तो जानना चाहांगे इहनां तों कि पंजाबी दी इस हालत दे विच उह किहड़ियां सरकारां जां किहड़े लोक ने जिहड़े पंजाबी च अड़िका बणे ने, ते साडे कोल उहदा की हल है। सो इस हल बारे जानण दा यतन करांगे। सति श्री अकाल जी सारिआं नूं। सति श्री अकाल जी। सो भाजी तुसीं इह पंजाबी नाल बहुत लंबे समय तों जुड़े होए हो, तुसीं इक अच्छे गीतकार वी हो, असे साहित्यक फ्रंट ते भी काम करदे हो, आम लिखारी सभावां दे अंदर तुहानूं देखिया जांदा, तुहाडियां रचनावां पढ़ियां जांदियां ने, तुहाडे गीत सुने जांदे ने, ते की कारण की है कि अज ना तो साडा सरकारां जिहड़ियां साडी पंजाबी मां बोली नूं विसार क्यों रहीआं ने, पंजाबी नूं बनाउण वास्ते असीं बहुत वड्डे यतन कर रहे हैं, तो की कारण ने कि पंजाबी अजे तक लागू नहीं करा पाए असीं? देखो जी, बड़ा वड्डा मसला है और इहदे दो मेन जिहड़े ने मैं समझदा कि सबब ने। तो पहला सबबत साढ़े पंजाबियों लिए कि साढ़े सुभा दे विच असी लापरवाह हाँ, अपनी बोली प्रति बेपरवाह हाँ, आलसी हाँ, तो कौली हाँ। जिदा बाकी लोग ने दूजे सूबे के हिंदुस्तान के मुल्क दूसरे मुल्कों भी वो अपने सभ्याचार, देखो साढ़े गुआढ़ दे विच बंगलादेश बन गया, हालांकि वह मजहब के नाम के देश बने सी पूर्वी पाकिस्तान, लेकिन उन्होंने लोगों नू अपनी जबान नाल अपने सभ्याचार नाल इन्ना प्यार सी कि अज उन्हां दी बोली के नाम के उत्ते वह देश बन गया बांग्लादेश। लेकिन साढ़े इत्थे भावें साडा इधरला पंजाब ते भावें उधरला पंजाब यानी लहिंदा पंजाब, बड़ी मगरों जाके हुण कितें होश आई पंजाबियों नूं कि असीं अपनी बोली विसार लई आ ते असीं अपना सभ्याचार तो दूर हुंदे जांदे आ। अज लहिंदे पंजाब च पाकिस्तान विच भी बकायदा एहतजाज हो रहे ने, बड़े प्रोटेस्ट हो रहे ने, और पंजाबी बोली नूं लागू कराउण लई उत्थे भी संघर्ष विढ़े ने, ते इस पासे भी बड़े चिरां तों लेखकां ने, कलाकारां ने, समाज सेवकां ने, पंजाबी हितैषियां ने बकायदा एह कमर कस्से कीते ने। और जदों तक चंडीगढ़ दा सवाल है, उह सच्ची गल है कि सिस्टम ही साडा कुछ इहो जिहा है, और इस सिस्टम दे विच जिवें सरकारां सानूं मिलदियां रहियां ने, भावें पंजाब दी होवे जां केंद्र दी होवे, पंजाब दे जिहड़े साडे आगू रहे ने, जिद्दां उह शाह मुहम्मद लिखदा है कि शाह मुहम्मद इक सरकार वजों फौजां जित के अंत नूं हारियां ने, सो साडे आगू इहो जिहे सानूं मिलदे रहे, भावें मुख्य मंत्री होण ते भावें राज करदियां पार्टियां होण,
ਇੱਥੋਂ ਚੰਡੀਗੜ੍ਹੋਂ ਆਪਣੇ ਦਫ਼ਤਰ ਚੁੱਕ ਕੇ ਮੌਲੀ ਲੈ ਗਏ ਨੇ। ਯਾਨੀ ਉਹਨਾਂ ਨੇ ਉਦੋਂ ਹੀ ਇਹ ਧਾਰ ਲਿਆ ਸੀਗਾ ਕਿ ਚੰਡੀਗੜ੍ਹ ਤੇ ਸਾਡਾ ਕੋਈ ਹੱਕ ਬਣਦਾ ਹੀ ਨਹੀਂਗਾ। ਅੱਜ ਜਦੋਂ ਚੰਡੀਗੜ੍ਹ ਸ਼ਹਿਰ ਸਾਂਝੇ ਪੰਜਾਬ ਦਾ ਬਣਾਇਆ ਗਿਆ ਸੀਗਾ, 28 ਪਿੰਡ ਪੰਜਾਬੀਆਂ ਦੇ ਉਜਾੜ ਕੇ, ਪੰਜਾਬੀ ਬੋਲਦੀ ਵਸੋਂ ਦੇ ਉਜਾੜ ਕੇ ਇਹ ਸ਼ਹਿਰ ਵਸਾਇਆ ਗਿਆ ਸੀ। ਔਰ ਇਹ ਤੈਅ ਕੀਤਾ ਗਿਆ ਸੀ ਕਿ 60-40 ਦੀ ਜਿਹੜੀ ਆ ਰੇਸ਼ੋ ਜਾਂ ਅਨੁਪਾਤ ਜਾਂ ਨਿਸਬਤ ਹੋਊਗੀ, ਜਿਹਦੇ 60% ਪੰਜਾਬੀਆਂ ਤੋਂ ਲਏ ਜਾਣਗੇ ਅਧਿਕਾਰੀ ਤੇ ਕਰਮਚਾਰੀ ਤੇ ਪ੍ਰਸ਼ਾਸਨ ਚਲਾਉਣ ਵਾਸਤੇ, ਤੇ 40% ਹਰਿਆਣੇ ਤੋਂ ਲਏ ਜਾਣਗੇ। ਲੇਕਿਨ ਅੱਜ ਹਾਲ ਇਹ ਆ ਕਿ ਸਾਰੇ ਪਾਸੇ ਹਰਿਆਣੇ ਦੇ ਲੋਕ ਨੇ, ਭਾਵੇਂ ਉਹ ਪੁਲਿਸ ਮਹਿਕਮਾ ਹੋਵੇ, ਦੂਜੇ ਮਹਿਕਮੇ ਹੋਣ। ਔਰ ਇਹਦੇ ਵਿੱਚ ਸਾਡੇ ਜਿਹੜੇ, ਮੈਂ ਜਿੱਦਾਂ ਪਹਿਲਾਂ ਗੱਲ ਕੀਤੀ, ਲੀਡਰ ਤੇ ਸਰਕਾਰਾਂ ਜ਼ਿੰਮੇਵਾਰ ਸੀਗੀਆਂ ਪੰਜਾਬ ਦੀਆਂ, ਜਿਨ੍ਹਾਂ ਨੇ ਇੰਟੈਂਸ਼ਨਲੀ, ਮੈਂ ਕਹੂੰਗਾ ਜਾਣ ਬੁੱਝ ਕੇ ਇੱਦਾਂ ਕੀਤਾ। ਕੇਂਦਰ ਤਾਂ ਸਾਡੇ ਨਾਲ ਸ਼ੁਰੂ ਤੋਂ ਵਿਤਕਰਾ ਕਰਦੀ ਰਹੀ ਪੰਜਾਬੀਆਂ ਨਾਲ। ਜਦੋਂ ਪੁਨਰਗਠਨ ਹੋਇਆ 1966 ਦੇ ਵਿੱਚ, ਤੇ ਉਦੋਂ ਵੀ ਪਾਖਰਾ ਡੈਮ ਬਾਹਰ ਰੱਖ ਲਿਆ, ਪੰਜਾਬੀ ਬੋਲਦੇ ਇਲਾਕੇ ਕਰਨਾਲ ਤੱਕ ਸਾਡੀ ਸਾਰੀ ਵਸੋਂ ਪੰਜਾਬੀ ਬੋਲਦੀ ਸੀ। ਇੱਧਰ ਕਾਲਕਾ ਵਾਲੇ ਪਾਸੇ, ਉੱਧਰ ਊਨਾ ਮੁਕੇਰੀਆਂ ਤੋਂ ਪਰਾਂ, ਇੱਧਰ ਗੰਗਾਨਗਰ, ਇਹ ਸਾਰੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਬਾਹਰ ਰੱਖ ਲਏ ਗਏ। ਚੰਡੀਗੜ੍ਹ ਇੱਕ ਰੇੜਕਾ ਬਣਾ ਲਿਆ ਔਰ ਸਾਂਝੀ ਰਾਜਧਾਨੀ ਬਣਾਤੀ, ਯੂਨੀਅਨ ਟੈਰੀਟਰੀ ਬਣਾ ਲਿਆ, ਕੇਂਦਰ ਪ੍ਰਸ਼ਾਸਿਤ ਪ੍ਰਦੇਸ਼ ਬਣਾ ਲਿਆ। ਲੇਕਿਨ ਇੱਥੋਂ ਦੇ ਲੋਕਾਂ ਨੂੰ, ਵਿਚਾਰਿਆਂ ਨੂੰ, ਮੈਨੂੰ ਤਾਂ ਉਹ ਦਰਦ ਯਾਦ ਆ ਜਾਂਦਾ ਹੈ ਜਦੋਂ ਪਿੰਡ ਉਜਾੜੇ ਗਏ, ਔਰ ਉਸ ਤੋਂ ਮਗਰੋਂ ਫਿਰ ਇੱਥੇ ਬੜੇ ਥੋੜ੍ਹੇ ਜਿਹੇ ਉਹਨਾਂ ਨੂੰ ਇਫਜ਼ਾਨੇ ਦੇ ਕੇ ਅਤੇ ਪੰਜਾਬੀ ਨਾਲ ਵਿਤਕਰਾ ਇੱਥੋਂ ਕੀਤਾ। 31 ਅਕਤੂਬਰ 1966 ਤੱਕ ਸਕੂਲਾਂ ਕਾਲਜਾਂ 'ਚ ਪੰਜਾਬੀ ਪਹਿਲੀ ਬੋਲੀ ਚੱਲਦੀ ਸੀਗੀ, ਦਫ਼ਤਰਾਂ 'ਚ ਪੰਜਾਬੀ ਦਾ ਕੰਮ ਹੁੰਦਾ ਸੀਗਾ। ਲੇਕਿਨ 1 ਨਵੰਬਰ 1966 ਨੂੰ ਸਕੂਲਾਂ 'ਚੋਂ ਪੰਜਾਬੀ ਗਾਇਬ, ਤੇ ਕਾਲਜਾਂ 'ਚੋਂ ਗਾਇਬ, ਤੇ ਇਸੇ ਤਰ੍ਹਾਂ ਹੀ ਦਫ਼ਤਰਾਂ 'ਚੋਂ ਗਾਇਬ, ਅੰਗਰੇਜ਼ੀ ਧੱਕੇ ਨਾਲ ਆ ਗਈ। ਜਦੋਂ ਕਿ 13 ਲੱਖ ਵਸੋਂ ਚੰਡੀਗੜ੍ਹ ਵਾਸੀਆਂ ਦੀ ਔਰ ਕਿਸੇ ਇੱਕ ਦੀ ਵੀ ਮਾਂ ਬੋਲੀ ਪੰਜਾਬੀ ਨਹੀਂ ਹੈਗੀ। ਸਾਡੇ ਸੰਵਿਧਾਨ ਦੇ ਵਿੱਚ ਜਿਹੜੀਆਂ 22 ਭਾਸ਼ਾਵਾਂ ਨੇ ਸਰਕਾਰ ਵੱਲੋਂ ਸੂਚੀਬੱਧ ਕੀਤੀਆਂ, ਸ਼ਡਿਊਲਡ ਨੇ, ਔਰ ਉਹਨਾਂ ਵਿੱਚੋਂ ਅੰਗਰੇਜ਼ੀ ਕੋਈ ਵੀ ਨਹੀਂ ਭਾਸ਼ਾ, ਅੰਗਰੇਜ਼ੀ ਹੈ ਹੀ ਨਹੀਂ। ਲੇਕਿਨ ਫਿਰ ਵੀ ਇਹ ਸਿਰਫ ਕੁਛ ਇੱਕ ਅਧਿਕਾਰੀਆਂ ਨੂੰ ਖੁਸ਼ ਕਰਨ ਵਾਸਤੇ, ਉਹਨਾਂ ਨੇ ਆਪਸੀ ਮਿਲੀ ਭੁਗਤ ਕਰਕੇ ਜਾਂ ਕੇਂਦਰ ਦੀ ਇੱਕ ਸਾਜਿਸ਼ ਦੇ ਤਹਿਤ ਚੰਡੀਗੜ੍ਹ ਦੇ ਵਿੱਚ ਪੰਜਾਬੀ ਨੂੰ ਤਰਾਂਜਲੀ ਦੇ ਦਿੱਤੀ ਗਈ ਔਰ ਇੱਥੇ ਅੰਗਰੇਜ਼ੀ ਦਾ ਜਿਹੜਾ ਗਲਬਾ ਵਾ ਉਹ ਸਥਾਪਿਤ ਕਰ ਦਿੱਤਾ ਗਿਆ। ਔਰ ਇਹਦੇ ਲਈ ਸਿਰਫ ਉਹ ਹੀ ਨਹੀਂ, ਮੈਂ ਜਿੱਦਾਂ ਪਹਿਲਾਂ ਦੱਸਿਆ ਸੀ ਕਿ ਅਸੀਂ ਪੰਜਾਬੀ ਵੀ ਬੜੇ ਘੌਲੀ ਹਾਂ, ਅਸੀਂ ਬੇਪਰਵਾਹ ਲਾਪਰਵਾਹ ਹਾਂ, ਅਤੇ ਅਸੀਂ ਇਸ ਬਾਰੇ ਧਿਆਨ ਨਹੀਂ ਕੀਤਾ। ਪੜ੍ਹਦੇ ਤਾਂ ਅਸੀਂ ਹੈਗੇ ਰਸੂਲ ਹਮਜ਼ਾ ਤੋਂ ਦਾ ਮੇਰਾ ਦਾਗਿਸਤਾਨ, ਲੇਕਿਨ ਅਸੀਂ ਇੱਥੇ ਆਪਣੇ ਘਰਾਂ ਦੇ ਵਿੱਚ ਅਸੀਂ ਵੇਖਿਆ ਸਾਡੀਆਂ ਨੌਵਾਂ ਧੀਆਂ ਨਿਆਣਿਆਂ ਨਾਲ ਹਿੰਦੀ 'ਚ ਗੱਲ ਕਰਨੀ, ਅੰਗਰੇਜ਼ੀ 'ਚ ਗੱਲ ਕਰਨੀਆਂ, ਬਾਕਾਇਦਾ ਕੋਈ ਆ ਜਾਵੇ, ਇਹ ਦੇਖੋ ਬੇਟੇ ਅੰਕਲ ਆਏ ਹੈ, ਇਨਕੋ ਬਤਾਓ ਆਪਕੀ ਆਈਜ਼ ਕਹਾਂ ਹੈ, ਆਪਕੀ ਨੋਜ਼ੀ ਕਹਾਂ ਹੈ, ਆਪਕੀ ਚਿੰਨ ਕਹਾਂ ਹੈ, ਪਤਾ ਨਹੀਂ ਅੱਖੀਆਂ ਕਹਿੰਦੇ, ਪਤਾ ਨਹੀਂ ਉਹਨੂੰ ਕੀ ਸ਼ਰਮ ਆਉਂਦੀ ਆ, ਤੁਹਾਡੀ ਕਹਿੰਦੇ ਪਤਾ ਨਹੀਂ ਉਹ ਤਾਂ ਕੀ ਘੱਸ ਜਾਂਦਾ। ਸੋ ਅਸੀਂ ਵੀ ਜ਼ਿੰਮੇਵਾਰ ਹਾਂ ਲੋਕ, ਪੰਜਾਬੀ ਖਾਸ ਤੌਰ ਦੇ ਉੱਤੇ। ਅੱਜ ਅਸੀਂ ਹਿੰਦੁਸਤਾਨ ਦੇ ਵਿੱਚ, ਤੇ ਭਾਵੇਂ ਜਿੱਦਾਂ ਮਰਜ਼ੀ ਕਹੀਏ, 3 ਕਰੋੜ ਤੋਂ ਜ਼ਿਆਦਾ ਪੰਜਾਬੀ, ਲੇਕਿਨ ਚੰਡੀਗੜ੍ਹ ਦੇ ਵਿੱਚ ਅਸੀਂ ਜਿਹੜੇ ਆ ਉਹ ਮਾਈਨੋਰਿਟੀ 'ਚ ਆ ਗਏ, ਘੱਟ ਗਿਣਤੀ 'ਚ ਆ ਗਏ, 37% ਸਿਰਫ ਪੰਜਾਬੀ ਰਹਿ ਗਏ ਹਾਂ। ਜਦੋਂ ਕਿ ਹਿਮਾਚਲ ਦੇ ਵਿੱਚ ਬੋਨਾਫਾਈਡ ਕਾਨੂੰਨ ਲੱਗ ਗਈ, ਤੁਸੀਂ ਉੱਥੇ ਜ਼ਮੀਨ ਨਹੀਂ ਲੈ ਸਕਦੇ, ਲੇਕਿਨ ਸਾਡੇ ਇੱਥੇ ਭਾਵੇਂ ਕਿਤੋਂ ਦਾ ਵੀ ਹੋਵੇ, ਅੱਜ ਬਿਹਾਰ ਕੀ, ਯੂਪੀ ਕੀ, ਅਸੀਂ ਨਹੀਂ ਕਹਿੰਦੇ ਚਲੋ ਕੰਨਿਆਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਹਿੰਦੁਸਤਾਨ ਨੇਕਿਆ। ਫਿਰ ਇਹ ਕਾਨੂੰਨ ਜਿਹੜੇ ਸਾਰਿਆਂ ਲਈ ਇੱਕੋ ਜਿਹੇ ਚਾਹੀਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਜੇ ਦੂਜੇ ਸੂਬਿਆਂ ਦੇ ਲੋਕ ਇੱਥੇ ਆਉਂਦੇ ਨੇ, ਲੇਕਿਨ ਵੋਟ ਪਾਉਣ ਦਾ ਅਧਿਕਾਰ ਆਪਣੇ ਸੂਬੇ 'ਚ ਹੋਵੇ, ਜ਼ਮੀਨ ਲੈਣ ਦਾ ਅਧਿਕਾਰ ਉਹਨੂੰ ਆਪਣੇ ਸੂਬੇ 'ਚ ਹੋਵੇ, ਇੱਥੇ ਆ ਕੇ ਸਾਡਾ ਰਲਦੇ ਮਿਲਦੇ ਸਾਡਾ ਸੱਭਿਆਚਾਰ ਸੱਚੀ ਖਤਮ ਕਰੀ ਜਾਂਦੇ ਨੇ। ਤੇ ਮੈਨੂੰ ਤਾਂ ਫਿਰ ਯਾਦ ਆ ਜਾਂਦਾ ਅਮਰੀਕਾ, ਜਿੱਥੋਂ ਦੇ ਰੈੱਡ ਇੰਡੀਅਨਸ, ਉੱਥੋਂ ਦੇ ਨੇਟਿਵਸ, ਉਹ ਵਿਚਾਰਿਆਂ ਨੂੰ ਰਿਜ਼ਰਵੇਸ਼ਨ ਦੇ ਇੱਕ ਖੇਤਰ ਦੇ ਕੇ ਤੇ ਉਹਨਾਂ ਨੂੰ ਨਸ਼ਿਆਂ ਤੇ ਲਾ ਕੇ ਉਹਨਾਂ ਦਾ ਸੱਭਿਆਚਾਰ, ਉਹਨਾਂ ਦੀ ਬੋਲੀ ਔਰ ਸਾਰਾ ਕੁਝ ਖੋਹ ਲਿਆ ਹੈ। ਤੇ ਮੈਨੂੰ ਲੱਗਦਾ ਵੀ ਕਿਤੇ ਹੌਲੀ ਹੌਲੀ ਸਾਡੇ ਨਾਲ ਵੀ ਸ਼ਾਇਦ ਇੱਦਾਂ ਹੀ ਹੋ ਰਿਹਾ ਹੈ, ਇੱਦਾਂ ਦਾ ਹੋ ਜਾਵੇ, ਖੁਦਾ ਨਾ ਕਰੇ ਇੱਦਾਂ ਹੋਵੇ। ਸੋ ਬਹੁਤ ਦੁੱਖ ਆ, ਬਹੁਤ ਦਰਦ ਆ, ਤੇ ਇਸ ਤੋਂ ਵੱਧ ਮੈਂ ਕੀ ਕਹਿ ਸਕਦਾ। ਸਰ, ਤੁਸੀਂ ਜਿਵੇਂ ਆਪਾਂ ਹੁਣ ਸੱਭਿਆਚਾਰਕ ਸੁਸਾਇਟੀਆਂ ਚਲਾਉਂਦੇ ਹਾਂ, ਅੱਜ ਸਾਹਿਤਕ ਸਭਾਵਾਂ ਵੀ ਹੋਈਆਂ, ਸ਼ੈਰੋ ਸ਼ਾਇਰ ਵੀ ਹੋਈ, ਗੀਤਕਾਰ ਵੀ, ਕੀ ਸਾਨੂੰ ਲੱਗਦਾ ਨਹੀਂ ਵੀ ਅਸੀਂ ਇੰਨੇ ਯਤਨਾਂ ਦੇ ਬਾਵਜੂਦ ਵੀ ਉਹ ਕਾਰਨ ਜਿਹੜੇ ਨੇ, ਜਿਹੜੇ ਬਿਆਨ ਕੀਤੇ ਗਏ ਨੇ ਸਿੱਧੂ ਸਾਹਿਬ ਵੱਲੋਂ, ਜਾਂ ਉਹਦੇ 'ਚ ਕੁਛ ਸਰਕਾਰਾਂ ਦੀ ਵੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਉਹ ਸਰਕਾਰ ਦੀ ਜਿਹੜੀ ਸਰਕਾਰ ਪੰਜਾਬੀਆਂ ਦੀ ਨਾਲ ਜੁੜੀ ਹੋਵੇ ਤੇ ਪੰਜਾਬੀ ਸੱਭਿਆਚਾਰ ਨਾਲ ਉਹਨਾਂ ਦਾ ਨਾਤਾ ਹੋਵੇ, ਤੇ ਉਹ ਪੰਜਾਬ 'ਚ ਇਸ ਢੰਗ ਦਾ ਉਹ ਕਲਚਰ ਨਾ ਉਸਾਰ ਸਕਦੇ ਹੋਣ, ਤੇ ਉਹ ਕਿਵੇਂ ਤੁਸੀਂ ਉਹਨੂੰ ਇਸ ਗੱਲ ਨੂੰ ਕਿਵੇਂ ਸਮਝਦੇ ਹੋ ਤੁਸੀਂ? ਮੈਂ ਸਵਰਾਜ ਸੰਧੂ ਆ, ਪੰਜਾਬੀ ਲੇਖਕ ਤੇ ਪੰਜਾਬੀ ਸਿਨੇਮੇ ਨਾਲ ਜੁੜਿਆ ਹੋਇਆ। ਮੈਂ ਸਮਝਦਾ ਵਾਂ ਕਿ ਅਸਲ ਵਿੱਚ
जे साडी नीयत साफ होवे ना साडी पंजाबियां दी जी ते सब कुछ हो सकदा। असीं विखावा ज्यादा करदे आ, प्रैक्टिकली ठोस जिहड़ी हैगी आ ना ग्राउंड लैवल दे उत्ते उहदे नेड़े तेड़े नहीं असीं किते हैगे। प्रॉब्लम की हैगी आ कि पंजाबी रुजगार की भाषा फिलहाल तक नहीं बन सकी और जिन्ने साढ़े आम मिडल वर्ग के लोग हैगे उन्हां दे बच्चे जिहड़े आ कॉन्वेंट स्कूलों च मॉडल स्कूलों च और प्राइवेट संस्थावां वल्लों चलाए जांदे स्कूलों च पढ़दे आ और कुछ स्कूल तां पंजाब विच हैगे कुछ परसेंटेज जिहड़े पंजाबी बोलण उत्ते पाबंदी लाई हुई है उन्होंने और मॉडर्न स्कूलों के बाकी थावां दे उत्ते हिंदी और अंग्रेजी का बोलबाला क्योंकि जुर्माना भी हुंदा पंजाबी बोलण ते और क्योंकि रुजगार की भाषा पंजाबी नहीं बन सकी इस कारण अंग्रेजी नूं तरजीह दित्ती जांदी आ और जिहड़े जो लागू करन वाले आ IAS लॉबी वगैरह जिहड़े आ ਉਹ ਮੋਸਟਲੀ ਜਿਹੜੇ ਅੰਗਰੇਜ਼ੀ ਰਾਹੀਂ ਆਉਂਦੇ ਆ ਹੋਰ ਸੂਬਿਆਂ ਤੋਂ ਵੀ ਆਉਂਦੇ ਆ ਜਿਨ੍ਹਾਂ ਦਾ ਕੈਡਰ ਪੰਜਾਬ ਦਾ ਹੁੰਦਾ ਵਾ ਉਹਨਾਂ ਨੂੰ ਖੁਦ ਨੂੰ ਪੰਜਾਬੀ ਨਹੀਂ ਆਉਂਦੀ। ਮੈਂ ਕੱਲ ਪਰਸੋਂ ਕੋਈ ਵੀਡੀਓ ਦੇਖ ਰਿਹਾ ਸੀ ਇੱਕ ਪ੍ਰਿੰਸੀਪਲ ਆ ਪੰਜਾਬ ਦੇ ਕੇ ਸਕੂਲ ਦਾ ਉਹਨੂੰ ਪੰਜਾਬ ਦਾ ਇੱਕ ਕੋਈ ਆਦਮੀ ਆ ਤੇ ਉਹ ਉਹਨੂੰ ਕਹਿ ਰਿਹਾ ਕਿ ਆਹ ਪੰਜਾਬੀ ਦੀ ਕਿਤਾਬ ਆ ਤੂੰ ਪੜ੍ਹ ਕੇ ਸੁਣਾ ਤੇ ਉਹਨੂੰ ਕਿਤਾਬ ਤੇ ਉਹਨਾਂ ਨੂੰ ਪੰਜਾਬੀ ਪੜ੍ਹਨੀ ਵੀ ਨਹੀਂ ਆਉਂਦੀ ਪ੍ਰਿੰਸੀਪਲ ਨੂੰ। ਸੋ ਅਸੀਂ ਪੰਜਾਬੀ ਨੂੰ ਪੰਜਾਬੀ ਲੋਕ ਹੀ ਸਾਡੀ ਬਦਕਿਸਮਤੀ ਆ ਕਿ ਅਸੀਂ ਖੁਦ ਨਫ਼ਰਤ ਕਰਦੇ ਹਾਂ ਆਪਣੀ ਜ਼ਬਾਨ ਨੂੰ। ਅਸੀਂ ਸਮਝਦੇ ਹਾਂ ਪੰਜਾਬੀ ਬੋਲਣ ਨਾਲ ਬੰਦਾ ਚੰਗਾ ਨਹੀਂ ਲੱਗਦਾ, ਬੰਦਾ ਉਜੱਡ ਲੱਗਦਾ, ਬੰਦਾ ਡੰਗਰ ਲੱਗਦਾ ਵਾ, ਜੇ ਉਹ ਹਿੰਦੀ ਜਾਂ ਅੰਗਰੇਜ਼ੀ 'ਚ ਗੱਲ ਕਰੇ ਉਹ ਸੱਭਿਅਕ ਲੱਗਦਾ ਵਾ। ਇਹ ਐਸਾ ਇੱਕ ਅਜੀਬ ਕਿਸਮ ਦਾ ਜਲੂਲ ਸਾਡੇ ਦਿਮਾਗ ਵਿੱਚ ਵੜ ਚੁੱਕਾ ਵਾ। ਇਹ ਤੁਸੀਂ ਕਿਸੇ ਨਾਲ ਗੱਲ ਕਰ ਲਓ, ਮੋਸਟਲੀ ਚੰਡੀਗੜ੍ਹ ਦੇ ਵਿੱਚ ਜਾਂ ਮੋਹਾਲੀ 'ਚ ਰਹਿੰਦੇ ਆ ਅਸੀਂ ਲੋਕ, ਇੱਥੇ ਰਹਿੰਦੇ ਹਾਂ ਬੱਚਿਆਂ ਨਾਲ, ਆਪਣੇ ਬੱਚਿਆਂ ਨਾਲ ਅਸੀਂ ਹਿੰਦੀ ਜਾਂ ਪੰਜਾਬੀ 'ਚ ਗੱਲ ਕਰਦੇ ਹਾਂ। ਮੈਂ ਦੇਖਿਆ ਵਾ ਮੇਰੇ ਜਿਹੜੇ ਮਿੱਤਰ ਵੀ ਪੰਜਾਬੀ ਲੇਖਕ ਆ ਉਹਨਾਂ ਦੇ ਬੱਚੇ ਵੀ ਹਿੰਦੀ ਬੋਲਦੇ ਆ ਔਰ ਉਹ ਖੁਸ਼ ਹੁੰਦੇ ਆ, ਬਹੁਤ ਖੁਸ਼ ਹੁੰਦੇ ਆ ਕਿ ਸਾਡੇ ਬੱਚੇ ਜਿਹੜੇ ਪੰਜਾਬੀ ਨਹੀਂ ਬੋਲਦੇ। ਅਸੀਂ ਇਹ ਦੱਸਣ 'ਚ ਮਾਣ ਮਹਿਸੂਸ ਕਰਦੇ ਹਾਂ ਕਿ ਮੈਨੂੰ ਪੰਜਾਬੀ ਨਹੀਂ ਆਉਂਦੀ ਕਿਉਂਕਿ ਮੈਨੂੰ ਅੰਗਰੇਜ਼ੀ ਆਉਂਦੀ ਆ, ਮੈਨੂੰ ਹਿੰਦੀ ਆਉਂਦੀ ਆ। ਮੇਰੇ ਨਾਲ ਪੰਜਾਬੀ ਦੇ ਟੀਚਰ, ਮੈਂ ਇੱਕ ਕਾਲਜ ਦੇ ਵਿੱਚੋਂ ਹੈੱਡ ਆਫ ਦੀ ਡਿਪਾਰਟਮੈਂਟ ਪੰਜਾਬੀ ਰਿਟਾਇਰ ਹੋਇਆ ਚੰਡੀਗੜ੍ਹ ਤੋਂ ਔਰ ਮੇਰੇ ਨਾਲ ਦੇ ਪੰਜਾਬੀ ਵਾਲੇ ਟੀਚਰ ਦੂਸਰਿਆਂ ਨੂੰ ਦੱਸਣ ਲੱਗਿਆ ਸ਼ਰਮ ਮਹਿਸੂਸ ਕਰਦੇ ਸੀ ਕਿ ਅਸੀਂ ਪੰਜਾਬੀ ਦੇ ਟੀਚਰ ਹਾਂ। ਉਹਨਾਂ ਨੂੰ ਲੱਗਦਾ ਸੀ ਕਿ ਪੰਜਾਬੀ ਕੀ ਆ, ਇਹ ਤਾਂ ਗੁਰਦੁਆਰੇ ਦਾ ਭਾਈ ਆ, ਪੰਜਾਬੀ ਨੂੰ ਇਸ ਕਿਸਮ ਦਾ ਇਹ ਲੈਵਲ ਕਿਸੇ ਹੋਰ ਨਹੀਂ ਬਣਾਇਆ, ਅਸੀਂ ਖੁਦ ਬਣਾਇਆ ਹੋਇਆ, ਅਸੀਂ ਕਿਸੇ ਨੂੰ ਕੀ ਦੋਸ਼ ਦੇਣਾ ਵਾ, ਭੈੜ ਸਾਡੇ ਅੰਦਰ ਹੀ ਆ। ਜਦੋਂ ਪੰਜਾਬੀ ਲਾਗੂ ਹੋਣੀ ਸੀ 1967 ਦਾ ਐਕਟ ਆ, ਲੰਗੜਾ ਐਕਟ ਆ, ਉਸ ਤੋਂ ਬਾਅਦ ਫਿਰ ਬਾਦਲ ਗਵਰਨਮੈਂਟ ਨੇ ਕੀਤਾ ਉਹ ਵੀ ਲੰਗੜਾ ਐਕਟ ਆ। ਕਿਸੇ ਐਕਟ ਦੇ ਵਿੱਚ ਵੀ ਜਿਹੜਾ ਪੰਜਾਬੀ 'ਚ ਕੰਮ ਨਹੀਂ ਕਰਦਾ ਉਹਨੂੰ ਸਜ਼ਾ ਦੇਣ ਦਾ ਕੋਈ ਵੀ ਉਹ 'ਚ ਕਲੋਜ਼ ਨਹੀਂ ਹੈਗੀ ਕਿ ਉਹਨੂੰ ਸਜ਼ਾ ਦਿੱਤੀ ਜਾਵੇ। ਸੋ ਇਹ IAS ਲੌਬੀ ਜਾਂ ਹੋਰ ਜਿਹੜੇ ਇਸ ਕਿਸਮ ਦੇ ਲੋਕ ਹੈਗੇ ਆ ਉਹ ਪੰਜਾਬੀ ਨੂੰ ਨਫ਼ਰਤ ਕਰਦੇ ਆ। ਅਸੀਂ ਖੁਦ ਆਪਣੇ ਘਰਾਂ ਵਿੱਚ ਬੱਚਿਆਂ ਨੂੰ ਪੜ੍ਹਾ ਕੇ ਅਸੀਂ ਖੁਦ ਪੰਜਾਬੀ ਨੂੰ ਨਫ਼ਰਤ ਕਰਦੇ ਹਾਂ। ਇਹ ਵਿਖਾਵਾ ਵਾ, ਪਖੰਡ ਆ ਕਿ ਅਸੀਂ ਉੱਪਰੋਂ ਕੁਛ ਕਹਿੰਦੇ ਹਾਂ, ਅੰਦਰੋਂ ਸਾਡਾ ਨੀਤ ਨਹੀਂ ਪੰਜਾਬੀ ਲਾਗੂ ਕਰਨ ਵਾਲੀ। ਰਹੀ ਗੱਲ ਸਹਿਤ ਸਭਾਵਾਂ ਦੀ, ਮੈਂ ਪੰਜਾਬੀ ਦੀ ਇੱਕ ਪੰਜਾਬੀ ਸਹਿਤ ਸਭਾ ਮੋਹਾਲੀ ਆ, ਮੈਂ ਉਹਦਾ ਜਨਰਲ ਸਕੱਤਰ ਹਾਂ। ਬੜੀ ਦੇਰ ਤੋਂ ਸਾਡੀ ਸਭਾ ਚੱਲ ਰਹੀ ਆ ਔਰ ਉਹਦੇ ਵਿੱਚ ਅਸੀਂ ਵੱਖ ਵੱਖ ਥਾਵਾਂ ਦੇ ਉੱਤੋਂ ਲੇਖਕ ਜਾਂ ਹੋਰ ਲੋਕ ਆਉਂਦੇ ਆ, ਹਰ ਮਹੀਨੇ ਅਸੀਂ ਉੱਥੇ ਇੱਕ ਮੀਟਿੰਗ ਵੀ ਕਰਦੇ ਹਾਂ। ਮੈਂ ਸਮਝਦਾ ਸਹਿਤ ਸਭਾਵਾਂ ਦਾ ਰੋਲ ਬਿਲਕੁਲ ਠੋਸ ਰੋਲ ਹੈਗਾ, ਪਰ ਉਸ ਲੈਵਲ ਤੱਕ ਨਹੀਂ ਪਹੁੰਚ ਸਕਦਾ ਕਿਉਂਕਿ ਸਹਿਤ ਸਭਾਵਾਂ ਦਾ ਵੀ ਰੋਲ ਇੱਕ ਸੀਮਤ ਜਿਹਾ ਹੈਗਾ, ਸੀਮਤ ਆ। ਸਾਡੇ ਕੋਲ ਮੋਸਟਲੀ ਰਿਟਾਇਰੀ ਲੋਕ ਹੁੰਦੇ ਆ, ਕੋਈ ਰੈਗੂਲਰ ਜੌਬ ਕਰਨ ਵਾਲੇ ਲੋਕ ਨਹੀਂ ਸਾਡੇ ਨਾਲ ਹੁੰਦੇ ਜਿਨ੍ਹਾਂ ਦੇ ਨਾਲ ਅਸੀਂ ਗੱਲ ਕਰ ਸਕੀਏ ਔਰ ਉਹ ਪੰਜਾਬੀ 'ਚ ਲਿਖਣ। ਮੈਂ ਦੇਖਿਆ ਵਾ ਲੋਕ ਹਿੰਦੀ 'ਚ ਲਿਖ ਕੇ, ਅੰਗਰੇਜ਼ੀ 'ਚ ਲਿਖ ਕੇ ਇੱਕਦਮ ਮਸ਼ਹੂਰ ਹੋਣਾ ਚਾਹੁੰਦੇ ਆ ਕਿਉਂਕਿ ਸਾਡੀ ਸਾਰੀ ਦਾ ਸਾਰਾ ਮੀਡੀਆ ਜਾਂ ਹੋਰ ਜੋ ਅਦਾਰੇ ਜਾਂ ਅਖਬਾਰਾਂ ਵਾ ਉਹ ਦੇਖ ਲਓ ਉਹਦੇ 'ਚ ਹਿੰਦੀ ਦਾ ਬੋਲਬਾਲਾ। ਅੱਜ ਮੈਂ ਕਿਸੇ ਨੂੰ ਕਹਿਣਾ ਨਹੀਂ ਚਾਹੁੰਦਾ, ਇੱਥੇ ਇੱਕ ਅਖਬਾਰ ਆ ਹਿੰਦੀ ਦੀ, ਉਹ ਇੰਨੀ ਪਾਪੂਲਰ ਆ ਉਹਦੇ ਮੁਕਾਬਲੇ 'ਚ ਪੰਜਾਬੀ ਟ੍ਰਿਬਿਊਨ ਲੜਖੜਾਈ ਪਈ ਆ, ਕੁਛ ਵੀ ਨਹੀਂ। ਉਹਦੇ 15-15 ਪੇਜ ਵੀ ਹੁੰਦੇ, ਐਤਵਾਰ ਨੂੰ ਮੇਰੇ ਕੋਲ ਕੋਈ 12-13 ਅਖਬਾਰਾਂ ਆਉਂਦੀਆਂ ਵਾ, ਉਹ ਹਿੰਦੀ ਦੀ ਉਹ ਜਿਹੜੀ ਅਖਬਾਰ ਆ ਉਹਦੇ 12-15 ਪੇਜ ਤੱਕ ਹੁੰਦੇ ਆ, ਪੰਜਾਬੀ ਟ੍ਰਿਬਿਊਨ ਦੇ 2-3 ਹੁੰਦੇ ਆ। ਸੋ ਕਹਿਣ ਦਾ ਮਤਲਬ ਆ ਸਾਡੀ ਖੁਦ ਨੀਤ ਸਾਫ਼ ਨਹੀਂ। ਸਾਨੂੰ ਪਤਾ, ਮੈਂ ਆਪਣੇ ਬੱਚਿਆਂ ਨੂੰ ਜੇ ਪੰਜਾਬੀ ਪੜ੍ਹਾਊਂਗਾ ਤਾਂ ਮੈਨੂੰ ਪਤਾ ਹੋਵੇ ਵੀ ਕਿੱਥੇ ਜਾਣਗੇ, ਕੀ ਕਰਨਗੇ, ਠੀਕ ਆ। ਇਹ ਸਾਡੇ ਅੰਦਰ ਜਿਹੜਾ ਵੜ ਚੁੱਕਾ ਨਾ, ਇਹ ਭੈੜ ਵੜ ਚੁੱਕਾ। ਤੁਹਾਨੂੰ ਪਤਾ ਵਾ ਜਿਹਨੂੰ ਆਪਣੀ ਜ਼ੁਬਾਨ ਨਹੀਂ ਆਉਂਦੀ ਉਹਨੂੰ ਹੋਰ ਕੁਛ ਵੀ ਨਹੀਂ ਆਉਂਦਾ, ਬਿਲਕੁਲ। ਜਿਹਨੂੰ ਆਪਣੀ ਬੋਲੀ ਨਹੀਂ ਆਉਂਦੀ ਉਹਨੂੰ ਕੁਛ ਨਹੀਂ ਆਉਂਦਾ। ਮੈਂ ਇੰਨੇ ਲੋਕਾਂ ਨੂੰ ਜਾਣਦਾ ਵਾਂ ਜਿਹੜੇ ਪਿੰਡਾਂ 'ਚੋਂ ਪੜ੍ਹ ਕੇ ਆਏ ਨੇ, ਪਿੰਡਾਂ ਦੇ ਸਕੂਲਾਂ ਦੇ ਵਿੱਚੋਂ, ਔਰ ਉਹ ਦੁਨੀਆ ਦੇ ਕਿੱਡੇ ਕਿੱਡੇ ਪੁਜੀਸ਼ਨਾਂ, ਤੁਸੀਂ ਡਾਕਟਰ ਮਨਮੋਹਨ ਸਿੰਘ ਨੂੰ ਲੈ ਲਓ,
ਉਹ ਇੱਕ ਘਾ ਪਿੰਡ ਉਹਦਾ ਨਾਂ ਹੈਗਾ ਸੀ ਉਸ ਸਕੂਲ ਦਾ ਉਹ ਪੜਿਆ ਹੋਇਆ ਸਧਾਰਨ ਸਕੂਲ ਦਾ ਔਰ ਡਾਕਟਰ ਬਰਮੋਹਨ ਸਿੰਘ ਅੱਜ ਦੁਨੀਆ ਦੇ ਵਿੱਚ ਕਿੱਡਾ ਵੱਡਾ ਨਾਮ ਆ ਸੋ ਇਹ ਕੋਈ ਜ਼ਰੂਰੀ ਨਹੀਂ ਔਰ ਮੈਂ ਦੇਖਿਆ ਵਾ ਜਿਨ੍ਹਾਂ ਨੂੰ ਸਟਾਰਟ ਦੇ ਵਿੱਚ ਤਿੰਨ ਲੈਂਗੁਏਜ ਪੜ੍ਹਾਈਆਂ ਜਾਂਦੀਆਂ ਅੰਗਰੇਜ਼ੀ ਹਿੰਦੀ ਤੇ ਰੋਂਦੇ ਪਿੱਟ ਦੇ ਮਾੜੀ ਮੋਟ ਪੰਜਾਬੀ ਸੋ ਉਹ ਜੋ ਪੜ੍ਹਾਈਆਂ ਜਾਂਦੀਆਂ ਨਾ ਉਹ ਕਿਸੇ ਪਾਸੇ ਜੋਗੇ ਨਹੀਂ ਰਹਿੰਦੇ ਉਸ ਬੱਚੇ ਦਾ ਕੋਈ ਬੇਸ ਹੀ ਨਹੀਂ ਰਹਿੰਦਾ ਘੱਟੋ ਘੱਟ 5 ਸਾਲ ਤੱਕ ਉਸ ਬੱਚੇ ਨੂੰ ਉਹਦੀ ਮਾਂ ਬੋਲੀ ਦੇ ਵਿੱਚ ਉਹਨੂੰ ਸਿੱਖਿਆ ਦੇਣੀ ਚਾਹੀਦੀ ਆ ਤਾਂ ਕਿ ਉਹ ਅੱਗੇ ਉਹਦੇ ਪੈਰ ਲੱਗ ਸਕਣ ਸਾਡੇ ਤਾਂ ਪੈਰ ਹੀ ਨਹੀਂ ਹੈਗੇ ਅਸੀਂ ਤਾਂ ਹਵਾ 'ਚ ਲਟਕਦੇ ਹਾਂ ਸੋ ਭਾਈ ਸਾਨੂੰ ਸੰਸੀਅਰ ਹੋਣਾ ਪੈਣਾ ਜੇ ਅਸੀਂ ਸੰਸੀਅਰ ਨਹੀਂ ਸਾਡਾ ਹਾਲ ਇਹੀ ਹੋਣਾ ਵਾ ਜੇ ਕਾਂ ਬਗਲੇ ਦੀ ਰੀਸ ਕੀਤੀ ਸੀ ਨਾ ਉਹ ਬਗਲਾ ਬਣਿਆ ਹੰਸ ਬਣਿਆ ਤੇ ਨਾ ਉਹ ਕਾਂ ਰਿਹਾ ਜੀ ਬਿਲਕੁਲ ਥੈਂਕ ਯੂ ਜੀ ਭੈਣ ਜੀ ਤੁਹਾਨੂੰ ਸਵਾਲ ਹੈ ਕਿ ਕਹਿੰਦੇ ਨੇ ਜਿਹੜੀ ਪੰਜਾਬੀ ਭਾਸ਼ਾ ਜਾਂ ਪੰਜਾਬੀ ਬੋਲਦੇ ਆ ਜਿਹੜੇ ਪੰਜਾਬੀ ਨੂੰ ਸਾਂਭਣ ਵਾਲੇ ਅਨਪੜ੍ਹ ਗਿਣੇ ਗਏ ਤੇ ਅਨਪੜ੍ਹ ਜਿਹੜੇ ਉਹ ਪੰਜਾਬੀ ਨੂੰ ਸਾਂਭਦੇ ਨੇ ਤੇ ਪੜ੍ਹੇ ਲਿਖੇ ਜਿਹੜੇ ਉਹ ਪੰਜਾਬੀ ਨੂੰ ਸਾਂਭ ਨਹੀਂ ਰਹੇ ਪੰਜਾਬੀ ਨੂੰ ਵਸਾ ਰਹੇ ਨੇ ਆ ਸਾਡੇ ਨੇੜੇ ਇੱਕ ਚੰਡੀਗੜ੍ਹ ਦਾ ਰੇਲਵੇ ਸਟੇਸ਼ਨ ਹੈ ਜਾਂ ਚੰਡੀਗੜ੍ਹ ਦਾ ਬੱਸ ਸਟੈਂਡ ਹੈ ਉੱਥੇ ਪੰਜਾਬੀ ਦੀ ਅਖਬਾਰ ਨਹੀਂ ਆਉਂਦੀ ਪੰਜਾਬੀ ਦਾ ਕੁਝ ਨਹੀਂ ਉੱਥੇ ਮਿਲਦਾ ਕਿ ਇਹਦਾ ਕਾਰਨ ਆਪਾਂ ਸੁਸਾਇਟੀਆਂ ਜਿਹੜੀਆਂ ਸਾਡੀਆਂ ਸਾਹਿਤਕ ਸੁਸਾਇਟੀਆਂ ਨੇ ਜਾਂ ਅਸੀਂ ਖੁਦ ਜ਼ਿੰਮੇਵਾਰ ਨਹੀਂ ਹਾਂ ਕਿ ਉੱਥੇ ਕਿਉਂ ਨਹੀਂ ਇਹ ਚੀਜ਼ਾਂ ਜਿਹੜੀਆਂ ਆਪਾਂ ਪ੍ਰੋਵਾਈਡ ਕਰ ਪਾਏ ਸਰ ਸਾਹਿਤਕ ਸੁਸਾਇਟੀਆਂ ਤਾਂ ਬਹੁਤ ਕੁਛ ਕਰ ਰਹੀਆਂ ਪੰਜਾਬੀ ਬਾਰੇ ਬਹੁਤ ਵਾਰੀ ਉੱਥੇ ਚੰਡੀਗੜ੍ਹ ਜਾ ਕੇ ਰੋਣਾ ਪਿੱਟਣਾ ਵੀ ਪਾਇਆ ਹੋਇਆ ਸਭ ਨੇ ਇਕੱਠੇ ਹੋ ਕੇ ਪਰ ਉਹਨਾਂ ਦੇ ਕਿਸੇ ਦੇ ਕੰਨ ਤੇ ਜੂ ਨਹੀਂ ਸਰਕਦੀ ਜੀ ਹੁਣ ਪਿੱਛੇ ਜੇ ਹੋਇਆ ਸੀ ਉੱਥੇ ਅਸੀਂ ਇਕੱਲੇ ਕੀ ਕਰਾਂਗੇ ਜਿਹੜੇ ਸਾਹਿਤਕ ਸਭਾਵਾਂ ਨਾਲ ਜੁੜੇ ਹੋਏ ਹਾਂ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ ਜਿੰਨਾ ਚਿਰ ਬੱਚਿਆਂ ਦੇ ਮਾਂ ਬਾਪ ਸਾਡੇ ਨਾਲ ਨਹੀਂ ਰਲਦੇ ਜੀ ਉਹਨਾਂ ਨੂੰ ਸਾਡੇ ਨਾਲ ਰਲਣਾ ਚਾਹੀਦਾ ਹੈ ਉਹਨਾਂ ਨੂੰ ਉਹਨਾਂ ਦੇ ਮਨ 'ਚ ਚਾਹ ਹੋਣਾ ਚਾਹੀਦਾ ਕਿ ਅਸੀਂ ਪੰਜਾਬੀ ਵੀ ਪੜ੍ਹਾਉਣੀ ਹੈ ਬੱਚਿਆਂ ਨੂੰ ਜੀ ਬੱਚੇ ਪੰਜਾਬੀ ਬੋਲ ਕੇ ਰਾਜੀ ਨਹੀਂ ਮਾਂ ਹਿੰਦੀ ਨਾਲ ਗੱਲ ਕਰਦੀ ਬੱਚੇ ਦੇ ਨਾਲ ਅਸੀਂ ਸਾਨੂੰ ਅਸੀਂ ਅੱਖਾਂ ਨਾਲ ਦੇਖਿਆ ਹੋਇਆ ਕਿ ਇੱਕ ਮਾਂ ਸਾਡੇ ਗੁਆਂਢ ਦੇ ਵਿੱਚ ਹੋਰ ਵੀ ਬਥੇਰੀਆਂ ਉਹ ਜਦੋਂ ਬੱਚਿਆਂ ਨਾਲ ਗੱਲਾਂ ਕਰਦੀਆਂ ਤਾਂ ਹਿੰਦੀ ਵਿੱਚ ਗੱਲਾਂ ਕਰਦੀਆਂ ਅਸੀਂ ਆਪਣੇ ਵਿੱਚ ਦੁੱਖ ਮਹਿਸੂਸ ਕਰਦੇ ਹਾਂ ਇੱਕ ਦੂਜੇ ਨੂੰ ਦੱਸਦੇ ਕਿ ਦੇਖੋ ਇਹਨਾਂ ਨੇ ਕਿੱਥੋਂ ਪੰਜਾਬੀ ਨੂੰ ਅੱਗੇ ਲੈ ਕੇ ਜਾਣਾ ਜਿਨ੍ਹਾਂ ਨੂੰ ਜਿਹੜੀਆਂ ਆਪ ਆਪਣੇ ਬੱਚਿਆਂ ਨਾਲ ਗੱਲਾਂ ਨਹੀਂ ਕਰਦੀਆਂ ਪੰਜਾਬੀ ਦੇ ਵਿੱਚ ਪੰਜਾਬੀ ਦੇ ਬਾਰੇ ਅਸੀਂ ਬਹੁਤ ਫਿਕਰਮੰਦ ਹਾਂ ਸਾਰੇ ਜਾਣੇ ਪਰ ਜੇ ਲੋਕ ਸਾਡੇ ਨਾਲ ਰਲ ਜਾਣ ਸਾਹਿਤਕ ਸਭਾਵਾਂ ਰਲਣਗੀਆਂ ਪਰ ਜੇ ਲੋਕ ਨਾਲ ਰਲ ਜਾਣ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ ਉਹਨਾਂ ਨੂੰ ਪੰਜਾਬੀ ਨਹੀਂ ਪੜ੍ਹਾਈ ਜਾਂਦੀ ਤਾਂ ਇਹ ਤਾਂ ਕੁਛ ਹੋ ਸਕਦਾ ਨਹੀਂ ਤਾਂ ਇਕੱਲੇ ਇਤਿਹਾਸ ਆਪਣੇ ਸਾਹਿਤ ਸਭਾਵਾਂ ਇਕੱਲੀਆਂ ਕੁਛ ਨਹੀਂ ਕਰ ਸਕਦੀਆਂ ਮੈਂ ਤਾਂ ਕਵਿਤਾਵਾਂ ਵੀ ਲਿਖ ਲੈਂਦੇ ਹਾਂ ਕਵਿਤਾਵਾਂ ਨੂੰ ਕੌਣ ਪੜ੍ਹਦਾ ਸਾਡੀਆਂ ਨੂੰ ਅਸੀਂ ਕਵਿਤਾਵਾਂ ਬਹੁਤ ਲਿਖਦੇ ਹਾਂ ਆਪਣਾ ਦਰਦ ਕੱਢ ਲੈਂਦੇ ਹਾਂ ਕਿ ਬੱਲੇ ਨਹੀਂ ਪੰਜਾਬ ਦੀ ਇਹ ਰਾਜਧਾਨੀ ਏ ਦੇਣ ਤੂੰ ਪੁਆਧ ਦੀ ਭੁਲਾਈ ਜਾਨੀ ਏ ਚਿੱਤ ਕਰੇ ਪੁੱਟ ਦੇ ਮਾਨੀ ਹਾਂ ਅੱਜ ਤੇਰੀਆਂ ਪਾਦਿਆਂ ਭਚਾਲ ਤੇ ਲਿਆਦਿਆਂ ਘਮੇਰੀਆਂ ਪੱਥਰਾਂ 'ਚ ਯਾਦਾਂ ਦਫਨਾਈ ਜਾਨੀ ਏ ਬੱਲੇ ਨਹੀਂ ਪੰਜਾਬ ਦੀ ਇਹ ਰਾਜਧਾਨੀ ਏ ਬਿਲਕੁਲ ਕਿੰਨਾ ਕੁ ਪਿੱਟਣਾ ਪਾਈਏ ਅਸੀਂ ਉਹ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ ਸਾਰੇ ਲੋਕ ਜਿਹਨਾਂ ਦੇ ਬੱਚੇ ਪੜ੍ਹ ਰਹੇ ਆ ਇਸ ਟਾਈਮ ਉਹ ਵੀ ਸਾਡੇ ਨਾਲ ਰਲਣ ਤਾਂ ਪੰਜਾਬੀ ਬਾਰੇ ਕੋਈ ਸਾਡੀ ਗੱਲ ਸੁਣ ਸਕਦਾ ਨਹੀਂ ਤਾਂ ਕਿਸੇ ਨੇ ਸਾਡੀ ਗੱਲ ਨਹੀਂ ਸੁਣਨੀ ਹਾਂਜੀ ਮਾਵੀ ਸਾਹਿਬ ਕਿਉਂਕਿ ਤੁਸੀਂ ਬਹੁਤ ਲੰਮੇ ਸਮੇਂ ਤੋਂ ਸਾਰੀਆਂ ਸੁਸਾਇਟੀਆਂ ਨਾਲ ਜੁੜੇ ਹੋਏ ਹੋ ਅਧਿਆਪਨ ਦੇ ਖੇਤਰ 'ਚ ਵੀ ਰਹੇ ਹੋ ਸਭ ਕੁਛ ਕੀਤਾ ਕਿ ਇਹਦੇ 'ਚ ਆਪਾਂ ਜਿਹੜੇ ਮਤਲਬ ਦੋਸ਼ੀ ਇਕੱਲੇ ਲੋਕ ਹੀ ਨੇ ਕਿ ਜਾਂ ਇਹਨੂੰ ਸਾਡੀ ਸਰਕਾਰਾਂ ਵੀ ਇਹ 'ਚ ਦੋਸ਼ੀ ਨੇ ਜਿਹੜੀਆਂ ਕਿਸੇ ਨੂੰ ਫੈਸਲੇ ਕਰਨ ਤੋਂ ਬਾਅਦ ਲਾਗੂ ਨਹੀਂ ਕਰਦੀਆਂ ਜਾਂ ਉਹਨਾਂ 'ਚ ਚੇਤਨਾ ਪੈਦਾ ਨਹੀਂ ਕਰਦੀਆਂ ਕਿ ਬਿਨਾਂ ਚੇਤਨਾ ਤੋਂ ਸਿਰਫ ਇੱਕ ਨਵੰਬਰ ਨੂੰ ਪੰਜਾਬੀ ਦਾ ਜਿਹੜਾ ਦਿਵਸ ਮਨਾ ਕੇ ਆਪਣੇ ਆਪ ਨੂੰ ਸੁਰਖਰੂ ਕਰ ਲੈਣਾ ਕਿ ਇਹ ਇੱਥੋਂ ਤੱਕ ਹੀ ਸੀਮਤ ਹੈ ਕਿ ਪੰਜਾਬੀ ਨੂੰ ਲਾਗੂ ਕਰਨ ਵਾਸਤੇ ਕੋਈ ਹੋਰ ਯਤਨ ਵੀ ਕਰਨੇ ਚਾਹੀਦੇ ਸੀ ਸਾਨੂੰ ਸਰਕਾਰ ਨੂੰ ਜਾਂ ਆਪਣੇ ਆਪ ਨੂੰ ਸਰਕਾਰਾਂ ਤਾਂ ਅਸਲ 'ਚ ਪੰਜਾਬ ਦੇ ਸ਼ੁਰੂ ਤੋਂ ਹੀ ਉਲਟ ਰਹੀਆਂ 1947 ਦੀ ਵੰਡ ਸਿਰਫ ਪੰਜਾਬ ਦੀ ਹੋਈ ਹੈ ਉਦੋਂ ਸਰਕਾਰਾਂ ਜਿਹੜੀਆਂ ਸੀ ਉਹ ਵੀ ਉਲਟ ਸੀਗੀਆਂ ਕਿਉਂਕਿ ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਜਿੱਥੇ ਗੁਰੂ ਦੀ ਬਖਸ਼ਿਸ਼ ਹੈ ਅਤੇ ਇਹੀ ਸਾਹਮਣੇ ਖੜਦਾ ਕਿ ਅਸੀਂ ਇਹ ਕੰਮ ਕਰਨਾ ਹੈ ਹੋਰ ਸੂਬੇ ਝੁੱਕ ਜਾਂਦੇ ਆ ਹੋਰ ਪਿੱਛੇ ਹਟ ਜਾਂਦੇ ਆ ਪਰ ਪੰਜਾਬ ਇੱਕ ਹਿੱਕ ਤਾਣ ਕੇ ਖੜਦਾ ਜਿਹੜਾ ਕਿ ਪ੍ਰਸ਼ਾਸਨ ਨੂੰ ਮਨਜ਼ੂਰ ਨਹੀਂ ਹੁੰਦਾ ਜੇ 1947 ਤੋਂ ਪਹਿਲਾਂ ਰਾਜ ਸੀਗਾ ਤਾਂ ਸਾਡਿਆਂ ਨੇ ਕੁਰਬਾਨੀਆਂ ਕੀਤੀਆਂ ਔਰ ਕਿਹਾ ਕਿ ਨਹੀਂ ਇਹ ਨਹੀਂ ਕੰਮ ਹੋਣਾ ਚਾਹੀਦਾ ਇਹ ਅਸੀਂ ਨਹੀਂ ਚੱਲਣ ਦੇਵਾਂਗੇ ਤਾਂ ਸਜ਼ਾ ਵੀ ਸਾਡਿਆਂ ਨੇ ਭੁਗਤੀ ਸਾਡਿਆਂ ਨੇ ਜ਼ਿਆਦਾ ਫਾਂਸੀਆਂ ਚੁੰਮੀਆਂ ਸਾਡਿਆਂ ਨੇ ਜ਼ਿਆਦਾ ਕੁਰਬਾਨੀਆਂ ਕੀਤੀਆਂ ਉਦੋਂ ਵੀ ਵੰਡ ਸਾਡੀ ਉਹ ਹੋਈ ਹੈ ਅਤੇ ਇਸੇ ਤਰ੍ਹਾਂ ਹੀ ਉਦੋਂ ਬਾਅਦ ਜਦੋਂ ਚੱਲਦਾ ਰਿਹਾ ਦੌਰ ਫਿਰ ਵੀ ਨਹੀਂ ਕਟਿਆ ਹੈ ਫਿਰ ਉਦੋਂ ਬਾਅਦ ਸਾਡੇ ਇਕੱਲੇ ਬੋਲੀ 'ਤੇ ਹਮਲੇ ਨਹੀਂ ਹੋਏ ਗਏ ਸਾਡੇ ਜਿਹੜੇ ਕਲਚਰ ਜੋ ਹੈਗਾ ਸਾਡੇ ਰਿਸੋਰਸਿਸ ਸੀਗੇ ਜਿਵੇਂ ਆਹ ਐਸਵਾਈਐਲ ਨਹਿਰ ਕੱਢ ਕੇ ਇਹ ਰਿਪੇਰੀਅਨ ਲਾ ਦੇ ਬਿਲਕੁਲ ਉਲਟ ਹੈਗਾ ਕਿ ਕਿੱਥੋਂ ਦਾ ਪਾਣੀ ਕਿੱਥੇ ਪਹੁੰਚਾ ਦੇਣਾ ਇਸ ਤਰ੍ਹਾਂ ਸਾਡੇ ਭਾਖੜਾ ਜਿਹੜੇ ਸੀਗੇ BBMB
उसते कंट्रोल कर लेना, होर चीज़ों पर भी सारिया कर रहे हैं। ये राजधानी बड़ी खुशी खुशी असी जमीन दे के बड़े चा नाल बनाई सी, इनू भी सातों बिरबा कर लिया। सो जी पंजाबी की हैगी है ये आँदी हैगी है कि एक विरसा किसी का जबान खोलो किसी तो यदा मतलब वो बंदा मर जाता, वह कौम खत्म हो जाती है। सो गौरमेंट का मेन रोल यह होंगे है कि जे तो इनकरेज कर दे किसी चीज़ को तो वह कितने कितने पहुँच जाती है। जो तो महाराजा रणजीत सिंह का सी उदो फारसी से, उन्होंने उन्होंने इनकरेज कर फारसी सारे के मूँह से, सबन बोलनी आँदी सी, सब लिखते सब कुछ हों, पर हौली हौली जो हूँ पंजाबी का वेला आया है, हुण गौरमेंट ही नहीं चाहती कि पंजाबी का काम किया जाए, तो हुण अंग्रेजी मूहरे है तो अंग्रेजी बल्ले बल्ले है, जे वो चाहे तो दूजे दिन हटा सकते हैं। ये पहली गल तो है कि गौरमेंट की बहुत वड्डी गल हैगी है कि वो इस जिहड़ी पंजाबी नूं खत्म करन ते लगी हुई है। दूजी गल आ जिहड़े साडे बंदे हैगे है जां साडे आम लोग है, उहनां नूं इहनां गल्लां दी बहुती समझ नहीं। जिहड़े साडे नेता हैगे है वह गुमराह करते है, वह बस एक लॉलीपॉप टाइप, हाँ जी असी ये बनाता सी, वह करता सी, ऐं करता, लोगों को टका देंदे है, पर विचों बेईमानियां चल दियां, विचे विच बहुत कुछ हो रहा है, उसकी कई बार सानू तक भी नहीं भिणक पैन दी जाती कि विचों की कर रहे हैं ये। सो बोली नू सारे पास्यों ही मार पै रही है, तो असी जिहड़े सरवाइव करते हैं जिवें पंजाबी बचाओ मंच हैगा, इत्थे कई बार धरने मारे है, साहित सभावां भी कर रही हैगियां, स्कूलों के भी कोशिश करी जाती है, होर भी जिहड़े है अदारे आपो अपने थावां ते लगे कि पंजाबी बोली नू वध तों वध करिया जावे, ते पर जिहड़े बाहरले देशां चले गए वो पंजाबी बोल के उन्होंने उत्थे दूजी भाषा लागू कर ली। होर देशों के भी साडी बोलबाला है, पर साडे चंडीगढ़ जां पंजाब दे विच इह बोलबाला क्यों नहीं है, क्योंकि सारा कुछ ही जिहड़ा है सरकारां दे जिम्मेवारी ते पैंदा है। जे सरकारां थोड़ा जिहा भी ध्यान देण, थोड़ा जिहा हौसला देण, तां पंजाबी दा छाला मारदी किते दा किते पहुँच जावे, ते इहदे च बड़े मार के करन, ते जिहड़ियां सूझवान हैगे आ जां जिहड़े साहित्यकार हैगे आ जां इस प्रति जागरूक है, वह अपने लैवल ते कम कर रहे हैं। बहुत पंजाबी दीआं किताबां छप रही हैं, कविता दीआं छप रही हैं, नावल छप रहे है, कहानियां आ रही हैं, होर बड़ा कुछ लिखा जा रहा है, जिवें कि लेख आ रहे अखबारों के, पर उन्हां दी नापरवाह होने करके हौली हौली वो आपदा उम्र दे नंघा जाते हैं, टाइम लंघ जाता है, जां फिर वो बेचारे लिखणों ही हट जाते हैं। हुण तां इत्थों तक भी हो गया कि जिहड़ा पंजाबी दे हक की गल करता है उहनूं जेल च सुट दिओ जी, उहनूं ऐं कर दिओ। दूजे सूबिआं च भी इस तरह ही होया कि हर एक जिहड़ा हैगा अपनी अपनी सर्वाइवल वास्ते करन तों भज्जिआ फिरदा है कि साडी पंजाब दी बोली पंजाबी इही जिउंदी रहि जावे, जिस तरह भी है उस तरह चाहिए है। बाकी चेंज आउंदी है, जिवें हुण नवीं नवीं टैक्नोलॉजी आ गई है, उहदे च थोड़े जिहे शब्द अंग्रेजी दे भी आउणगे, जिस तरह की टैक्नोलॉजी उस तरह के शब्द भी आउणगे, पर फिर भी जो पंजाबी हैगा उस नूं एक मुहिम दे तौर ते लै के इस नूं जे पूरा करिए ते सरकारां साथ देण तां असीं जिउंदे रहि सकदे हां, नहीं तां जिस तरह दा कोशिश हो रही है हौली हौली पंजाबी नूं मारन तक जा रहे है। सो इह सरकार दा रोल है, साहित सभावां अजे माड़ा माड़ा विरोध कर रही हैं, हौली हौली चल रहा है, तो जिवें किसान मोर्चा सीगा जे असी एकजुट हो जाइए तो फिर सबनों झुकना पै सकता है, ये जिहड़ी बोली है आपदी फिर पहली वाली स्थिति ते आ सकती है। सो ये जिहड़े हालात हैगे है उम्मीद है भी बहुता चिर नहीं रहणगे, बोली अपना स्थान फिर दोबारा प्राप्त करो। सिद्धू साहब एक तुहानू एक सवाल है जी, कि असी ये सभावां किताबां लिखते हैं, नावल भी आए, किताबां भी आई, साहित बहुत वड्डा लिटरेचर, कि सानूं लगता नहीं भी अपने जिहड़े गीतकार तो पैदा कर ले, नावल लिखण वाले भी आ गए, कवितावां भी लिखते हैं, पर असीं स्रोते क्यों नहीं पैदा कर सके, कि अज लोग जिहड़े ने पंजाबी साहित नूं पढ़न अवेसलापन क्यों करते हैं, क्यों साडे कोई स्रोते जिहड़े बहुत घट गए ने, इहदे की कारण की ने? इहदा कारण है जी, देखो एक तो जिहड़े स्रोते ने ना वह सारे असीं कहिंदे गीतकारां ने ते गायकां ने पंजाबी नूं हिंदुस्तान तक ही नहीं सगों बैन अलकवामी पद्धर ते यानी कौमांतरी पद्धर दे उत्ते हरमन प्यारा बनाया, और इहदा जिहड़ा सिहरा वा वह पंजाबी लोक गायकां नूं ही जांदा है। ਇਹ ਗੱਲ ਵੱਖਰੀ ਕਿ ਉਹ ਉਸ ਗਾਇਕੀ ਦਾ ਰੰਗ ਕੀ ਸੀਗਾ ਤੇ ਉਹ ਗੱਲ ਵੱਖਰੀ ਹੈ, ਲੇਕਿਨ ਪੰਜਾਬੀ ਨੂੰ ਬਾਕਾਇਦਾ ਅੱਜ ਵੇਖੋ ਉਹ ਗਾਇਕੀ ਕਰਕੇ ਜਾਂ ਸੰਗੀਤਕ ਧੁਨਾ ਕਰਕੇ ਗੋਰੇ ਕੀ ਕਾਲੇ ਕੀ ਪੂਰੇ ਕੀ ਸਾਰੇ ਨੱਚਦੇ ਜਦੋਂ ਕਿਤੇ ਢੋਲ ਵੱਜਦਾ ਜਾਂ ਇਹੋ ਜਿਹੇ ਗੀਤ ਚੱਲਦੇ ਨੇ। ਸੋ ਜਿੱਥੋਂ ਤੱਕ ਪੰਜਾਬੀ ਅਦਬ ਦੀ ਸਹਿਤ ਦੀ ਗੱਲ ਆ, ਹੁਣ ਸਮੇਂ ਦੇ ਨਾਲ ਜਿੱਦਾਂ ਦੱਸਿਆ ਮਾਵੀ ਸਾਹਿਬ ਨੇ ਕਿ ਚੇਂਜ ਹੁੰਦੀ ਆ, ਕਿਸੇ ਵੇਲੇ ਜਿਹੜੇ ਖੀਰ ਸੀਗਾ
ਇਹ ਲਫ਼ਜ ਪਹਿਲਾਂ ਤਾਂ ਕਸ਼ੀਰ ਜਿਹਦੇ ਵਿੱਚ ਦੁੱਧ ਤੋਂ ਬਣੇ ਹਰੇਕ ਉਤਪਾਦ ਸੀ ਲੇਕਿਨ ਅੱਜ ਸਿਰਫ ਜਿਹੜੇ ਚੌਲ ਤੇ ਦੁੱਧ ਪਾ ਕੇ ਤੇ ਮਿੱਠਾ ਪਾ ਕੇ ਉਹਨੂੰ ਖੀਰ ਕਹਿੰਦੇ ਇਹ ਸਮੇਂ ਨਾਲ ਬਦਲਦੇ ਰਹਿੰਦੇ ਅਰਥ ਵੀ ਤੇ ਸ਼ਬਦ ਵੀ ਲੇਕਿਨ ਕੀ ਹੈ ਪੰਜਾਬੀ ਦਾ ਆਪਣਾ ਹਾਜ਼ਮਾ ਐਡਾ ਤਕੜਾ ਵੀ ਇਹ ਬਹੁਤ ਸਾਰੀਆਂ ਭਾਸ਼ਾਵਾਂ ਦੀ ਅੰਗਰੇਜ਼ੀ ਕਿਸੇ ਗਿਣਤੀ 'ਚ ਨਹੀਂ ਗਈ ਸਪੈਨਿਸ਼ ਹੋਵੇ ਡੱਚ ਹੋਵੇ ਫਰਾਂਸੀਸੀ ਹੋਵੇ ਕੋਈ ਵੀ ਜ਼ਬਾਨ ਹੋਵੇ ਇਹਨਾਂ ਕੋਲ ਇੰਨਾ ਤਕੜਾ ਹਾਜ਼ਮਾ ਪੰਜਾਬੀ ਦਾ ਕਿ ਉਹਨਾਂ ਨੂੰ ਅਪਣਾ ਕੇ ਉਹ ਆਪਣੇ ਲਫ਼ਜ਼ ਬਣ ਜਾਂਦੇ ਨੇ ਮੈਂ ਜੇ ਉਦਾਹਰਨ ਦੇਣ ਲੱਗਾ ਤਾਂ ਬੜਾ ਲੰਮਾ ਟਾਈਮ ਲੱਗ ਜੂਗਾ ਅਸੀਂ ਜਪਾਨੀ ਦੇ ਬੜੇ ਲਫ਼ਜ਼ ਰਿਕਸ਼ਾ ਲਫ਼ਜ਼ ਜਪਾਨੀ ਸ਼ਬਦ ਲੇਕਿਨ ਉਹ ਐਲ ਆ ਸਾਡਾ ਪੰਜਾਬੀਆਂ ਦੇ ਸ਼ਬਦ ਆ ਤੋ ਇਸ ਤਰ੍ਹਾਂ ਦੇ ਬੜੇ ਲਫ਼ਜ਼ ਨੇ ਜਿਹੜੇ ਆਪਾਂ ਅਪਣਾ ਕੇ ਤੇ ਅੱਗੇ ਕੰਮ ਚਲਾ ਸਕਦੇ ਹਾਂ ਪੰਜਾਬ ਸਰਕਾਰ ਦਾ ਇੱਕ ਮਹਿਕਮਾ ਹੁੰਦਾ ਸੀਗਾ ਪੰਜਾਬ ਸਟੇਟ ਯੂਨੀਵਰਸਿਟੀ ਟੈਕਸਟ ਬੁੱਕ ਬੋਰਡ ਜੀ ਲਿਖਤਾਂ 'ਚ ਕਾਗਜ਼ਾਂ 'ਚ ਅਜੇ ਵੀ ਹੈਗਾ ਹੈ ਉਹਦਾ ਵੱਡਾ ਕੰਮ ਇਹ ਸੀਗਾ ਕਿ ਹਾਇਰ ਸੈਕੰਡਰੀ ਯਾਨੀ ਜਿਹੜੇ ਕਾਲਜਾਂ ਦੀ ਪੜ੍ਹਾਈ ਆ ਉਹਨਾਂ ਦੇ ਵਿੱਚ ਜਿਹੜੇ ਟੈਕਨੀਕਲ ਸ਼ਬਦਾਵਲੀਆਂ ਨੇ ਤਕਨੀਕੀ ਸ਼ਬਦਾਵਲੀਆਂ ਅਲੱਗ ਅਲੱਗ ਵਿਸ਼ਿਆਂ ਦੀਆਂ ਉਹ ਪੰਜਾਬੀ ਦੇ ਵਿੱਚ ਉਲੱਥਾ ਕਰਕੇ ਤਾਂ ਉਹ ਬਕਾਇਦਾ ਲੋਕਾਂ 'ਚ ਹਰਮਨ ਪਿਆਰੀਆਂ ਬਣਾਈਆਂ ਜਾਣ ਤਾਂ ਕਿ ਭਾਵੇਂ ਕਾਨੂੰਨੀ ਸ਼ਬਦ ਹੋਏ ਭਾਵੇਂ ਦੂਸਰੇ ਕਿਸੇ ਜੀਵ ਵਿਗਿਆਨ ਦਾ ਹੋਵੇ ਕਿਸੇ ਵੀ ਸਬਜੈਕਟ ਦਾ ਸੋਸ਼ਲ ਸਾਇੰਸ ਦਾ ਹੋਵੇ ਉਹ ਸਾਰੇ ਤੁਹਾਨੂੰ ਪੰਜਾਬੀ 'ਚ ਮਿਲ ਜਾਣਗੇ ਉਹਨਾਂ ਦੀ ਵਰਤੋਂ ਵੀ ਹੋ ਸਕਦੀ ਸੀ ਲੇਕਿਨ ਉਹ ਆ ਵੀ ਇਰਾਦਾ ਚਾਹੀਦਾ ਸਰਕਾਰ ਦਾ ਕਿ ਇਹੋ ਜਿਹਾ ਕੰਮ ਜਿਹੜਾ ਉਸ ਨੂੰ ਤਰਜੀਹ ਦਿੱਤੀ ਜਾਵੇ ਕਿਸੇ ਵੇਲੇ ਉਹਨਾਂ ਨੇ ਇੱਕ ਡਿਕਸ਼ਨਰੀ ਬਣਾਈ ਸੀਗੀ ਸ਼ਬਦ ਕੋਸ਼ ਪੰਜਾਬ ਯੂਨੀਵਰਸਿਟੀ ਦੇ ਕੁਛ ਵਿਦਵਾਨਾਂ ਨੇ ਤਾਂ ਉਹਨਾਂ ਨੂੰ ਕੰਮ ਕਰਵਾਇਆ ਸੀਗਾ ਪੰਜਾਬ ਸਟੈਟਿਸਟਿਕਸ ਬੋਰਡ ਦੀ ਔਰ ਉਹ ਬਕਾਇਦਾ ਜਿਹੜੀ ਡਿਕਸ਼ਨਰੀ ਸੰਸਾਰ ਭਰ ਵਿੱਚ ਉਹੀ ਚੱਲਦੀ ਹੈ ਬੇਸ ਮੰਨਿਆ ਜਾਂਦਾ ਉਹਨੂੰ ਲੇਕਿਨ ਉਸ ਤੋਂ ਬਾਅਦ ਉਹ ਕੰਮ ਹੋਇਆ ਹੀ ਨਹੀਂ ਤੇ ਨਾ ਉਸ ਬੋਰਡ ਨੇ ਕੰਮ ਕੀਤਾ ਨਾ ਸਰਕਾਰ ਨੇ ਉਹ ਬੋਰਡ ਦੁਬਾਰਾ ਰਿਵਾਈਵ ਕੀਤਾ ਉਹਦੀ ਮੁੜ ਸੁਰਜੀਤੀ ਕੀਤੀ ਲੇਕਿਨ ਇਹ ਇਦਾਂ ਆ ਕਿ ਜੇ ਤੇ ਸਰਕਾਰ ਦੇ ਇਰਾਦੇ ਹੁਣ ਲੋਕਾਂ ਦੇ ਆਪਣਾ ਵੀ ਮਨਸ਼ਾ ਹੋਵੇ ਕਿ ਅਸੀਂ ਆਪਣੀ ਬੋਲੀ ਨਾਲ ਪਿਆਰ ਕਰਨਾ ਉਹ ਸਾਡੀ ਤਾਂ ਜ਼ਬਾਨ ਇੰਨੀ ਰਿਚ ਹੈ ਦੇਖੋ ਆਪਾਂ ਅੰਗਰੇਜ਼ੀ 'ਚ ਕਹਿੰਦੇ ਯੈਸਟਰਡੇ ਟੂਡੇ ਐਂਡ ਟੁਮਾਰੋ ਹਿੰਦੀ ਵਾਲੇ ਕਹਿੰਦੇ ਕੱਲ ਆਜ ਔਰ ਕੱਲ ਲੇਕਿਨ ਸਾਡੇ ਕੋਲ ਪੰਜਾਬੀ 'ਚ ਲਫ਼ਜ਼ ਆਪਣਾ ਹੈਗਾ ਹੈ ਕੋਈ ਕੱਲ ਅੱਜ ਤੇ ਭਲਕੇ ਬਿਲਕੁਲ ਤੇ ਭਲਕ ਲੈ ਵੀ ਸਾਡੇ ਕੋਲ ਅੰਗਰੇਜ਼ੀ ਵਾਲਾ ਕੋਲ ਹੈਗਾ ਤੇ ਸਾਡੇ ਕੋਲ ਕਿਸੇ ਤਰ੍ਹਾਂ ਦੀ ਕਮੀ ਨਹੀਂ ਇੱਕ ਇੱਕ ਸ਼ਬਦ ਦੇ ਕਈ ਕਈ ਸ਼ਬਦ ਨੇ ਸਾਡੇ ਕੋਲ ਸਾਡਾ ਹੁਣ ਜਿਹਦਾ ਸੁਰਜੀਤ ਪਾਤਰ ਹੁਣੀ ਕਹਿੰਦੇ ਹੁੰਦੇ ਆ ਵੀ ਟਾਈਮ ਵਾਸਤੇ ਸਾਡੇ ਕੋਲ ਸਵੇਰ ਵਾਸਤੇ ਕਿੰਨੇ ਲਫ਼ਜ਼ ਨੇ ਸੁਬਾ ਹੈ ਨਾ ਤੇ ਫਿਰ ਤੜਕਸਾਰ ਸੂਰਜ ਦੀ ਟਿੱਕੀ ਤੇ ਪੋਹ ਫਟਾਲਾ ਕਿੰਨੇ ਲਫ਼ਜ਼ ਨੇ ਇੱਦਾਂ ਹੀ ਲੋਢਾ ਵੇਲਾ ਸਮੇਂ ਵਾਸਤੇ ਵੱਖਰੇ ਵੱਖਰੇ ਤਕਾਲਾਂ ਵਗੈਰਾ ਤੇ ਲੇਕਿਨ ਜਦੋਂ ਆਪਾਂ ਟਾਈਮ ਕਹਿ ਦਿੰਦੇ ਹਾਂ ਨਾ ਤੇ ਉਹ ਸਾਰੇ ਲਫ਼ਜ਼ ਜਾਂਦੇ ਰਹਿੰਦੇ ਆ ਮਰਦ ਹੋ ਜਾਂਦੇ ਤੋ ਇਸ ਕਰਕੇ ਆ ਵੀ ਜੇ ਸ਼ਬਦ ਕਿਰਦੇ ਰਹਿੰਦੇ ਆ ਸਾਡੇ ਵੀਰ ਨੇ ਨਿਰਮਲ ਵਾਸੀ ਹੋਣੀ ਉਹ ਕੋਸ਼ਿਸ਼ ਕਰ ਰਹੇ ਨੇ ਕਿ ਪੁਰਾਣੇ ਜਿਹੜੇ ਸ਼ਬਦ ਸਾਡੇ ਪੰਜਾਬੀ ਦੇ ਕਿਰਦੇ ਜਾਂਦੇ ਆ ਅਗਲੀ ਪੀੜ੍ਹੀ ਵਾਸਤੇ ਉਹ ਦੁਬਾਰਾ ਇੱਕ ਕਿਤਾਬ ਦੇ ਰੂਪ ਵਿੱਚ ਉਹਨੂੰ ਛਪਵਾ ਸਕਣ ਡਾਕਟਰ ਸਵਰਾਜ ਸੰਧੂ ਹੁਣੀ ਰਲ ਕੇ ਕੰਮ ਕਰ ਰਹੇ ਬਹੁਤ ਵਧੀਆ ਕੰਮ ਆ ਔਰ ਅਸੀਂ ਚਾਹੁੰਦੇ ਵੀ ਛੇਤੀ ਕੰਮ ਉਹ ਨਿਪਰੇ ਚੜ੍ਹੇ ਤੇ ਲੋਕਾਂ 'ਚ ਆਵੇ ਤੋ ਇਸ ਕਰਕੇ ਕੋਈ ਇੱਦਾਂ ਦੀ ਗੱਲ ਨਹੀਂ ਜੇ ਇਰਾਦਾ ਹੋਵੇ ਤੇ ਫਿਰ ਕੀ ਨਹੀਂ ਹੋ ਸਕਦਾ ਬਿਲਕੁਲ ਜੀ ਬਿਲਕੁਲ ਜੇ ਸਰਕਾਰਾਂ ਇਹ ਚਾਹੁਣ ਤੇ ਸਭ ਕੁਛ ਹੋ ਸਕਦਾ ਕਿਉਂਕਿ ਦੂਜੇ ਦੇਸ਼ਾਂ ਦੀਆਂ ਸਰਕਾਰਾਂ ਜਦੋਂ ਅਸੀਂ ਕੈਨੇਡਾ ਜਾਂਦੇ ਹਾਂ ਜਾਂ ਅਮਰੀਕਾ ਜਾਂਦੇ ਹਾਂ ਜਾਂ ਹੋਰ ਥਾਂ ਜਾਂਦੇ ਹਾਂ ਉੱਥੇ ਦੇਖਦੇ ਹਾਂ ਉੱਥੇ ਸਭਾਵਾਂ ਨੇ ਆਪਣੇ ਉੱਥੇ ਸੀਨੀਅਰ ਸਿਟੀਜ਼ਨ ਜਿਹੜੇ ਹੈਗੇ ਨੇ ਇੰਡੋ ਕੈਨੇਡੀਅਨ ਸੀਨੀਅਰ ਸਿਟੀਜ਼ਨ ਉੱਥੇ ਕਵੀ ਦਰਬਾਰ ਹੁੰਦੇ ਨੇ ਸਭ ਕੁਛ ਹੁੰਦਾ ਪਰ ਉੱਥੋਂ ਦੀਆਂ ਸਰਕਾਰਾਂ ਉਸ ਭਾਸ਼ਾ ਨੂੰ ਸਾਡੀ ਪੰਜਾਬੀ ਭਾਸ਼ਾ ਨੂੰ ਬਚਾਉਣ ਲਈ ਵੀ ਬਹੁਤ ਵੱਡੇ ਯਤਨ ਕਰਦੇ ਨੇ ਤੇ ਮੈਂ ਸਮਝਾ ਵੀ ਪੁੱਛਣਾ ਵੀ ਜਿਹੜਾ ਸਾਡਾ ਭਾਸ਼ਾ ਵਿਭਾਗ ਆ ਜਦੋਂ ਪੰਜਾਬ ਨੇ ਇੱਕ ਕਾਨੂੰਨ ਬਣਾ ਦਿੱਤਾ ਸੀ ਭਾਸ਼ਾ ਵਿਭਾਗ ਦਾ ਵੀ ਹਰ ਕੰਮ ਜਿਹੜਾ ਪੰਜਾਬੀ 'ਚ ਹੋਵੇ ਚਾਹੇ ਉਹ ਕੋਰਟਾਂ ਕਚਹਿਰੀਆਂ ਜਾਂ ਕਿਤੇ ਵੀ ਆ ਉਹਨੂੰ ਉਲਟਾ ਕਰਕੇ ਤੇ ਜਿਹੜੇ ਆਰਡਰ ਹੈ ਉਹ ਪੰਜਾਬੀ 'ਚ ਹੋਣ ਕਿ ਭਾਸ਼ਾ ਵਿਭਾਗ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਭਾਸ਼ਾ ਵਿਭਾਗ ਜਾ ਕੇ ਸਮੇਂ-ਸਮੇਂ ਤੇ ਉਹ ਚੈਕਿੰਗ ਕਰੇ ਮੈਂ ਇਹੀ ਪਹਿਲਾਂ ਅਰਜ਼ ਕੀਤੀ ਸੀ ਕਿ ਦੋ ਵਾਰ ਇਹ ਸਾਡਾ ਕਾਨੂੰਨ ਇੱਕ ਤੇ 1967 ਦੇ ਵਿੱਚ ਲਛਮਣ ਸਿੰਘ ਹੋਣਾ ਦੀ ਗਵਰਨਮੈਂਟ ਵੇਲੇ ਬਣਿਆ ਵਾ ਤੇ ਉਹ ਰੰਧਾਵਾ ਸਾਹਿਬ ਇੱਕ ਬਹੁਤ ਵੱਡਾ ਨਾਂ ਹੋਇਆ ਐਮ ਐਸ ਰੰਧਾਵਾ ਉਹਨਾਂ ਦਾ ਕਣ ਕਣ ਤੇ ਛਾਪ ਲੱਗੀ ਹੋਈ ਆ ਐਡਾ ਇੱਕ ਮਹਾਨ ਮਨੁੱਖ ਆਪਣੀ ਸਦੀ ਦਾ ਹੋਇਆ ਔਰ ਉਹਨਾਂ ਨੇ ਲਛਮਣ ਸਿੰਘ ਗਿੱਲ ਨੂੰ ਕਿਹਾ ਸੀ ਕਿ ਭਾਈ ਆਪਣੀ ਜ਼ਬਾਨ ਦਾ ਕੁਛ ਕਰ ਠੀਕ ਆ ਔਰ ਉਹਨੇ ਉਹ ਐਕਟ ਬਣਾਇਆ 67 ਲੇਕਿਨ ਉਹ ਐਕਟ ਅਧੂਰਾ ਵਾ ਭਾਸ਼ਾ ਭਾਗ ਇੱਕ ਸਰਕਾਰੀ ਅਦਾਰਾ ਵਾ ਉਹਨਾਂ ਨੇ ਉਹੀ ਕੁਛ ਕਰਨਾ ਜੋ ਕਾਨੂੰਨ ਉਹਨਾਂ ਨੂੰ ਦਿੱਤਾ ਗਿਆ ਉਹ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦੇ ਕਿਉਂਕਿ ਉਹ ਸਰਕਾਰੀ ਅਦਾਰਾ ਵਾ ਪ੍ਰਾਈਵੇਟ ਨਹੀਂ ਹੈਗਾ ਸੋ ਹੀ ਉਹ ਕਿਸ ਜਦੋਂ ਕਿਸੇ ਨੂੰ ਜਾ ਕੇ ਕਹਿੰਦੇ ਆ ਜਾਂ ਚੈੱਕ ਕਰਦੇ ਬਕਾਇਦਾ ਚੈਕਿੰਗ ਕਰਦੇ ਹੋ ਲੇਕਿਨ ਚੈਕਿੰਗ ਕਰਕੇ ਉਹਨਾਂ ਦੇ ਕੋਲ ਤੇ ਇਹ ਵੀ ਅਖਤਿਆਰ ਨਹੀਂ ਉਸ ਕਾਨੂੰਨ ਦੇ ਰਾਹੀਂ ਕਿ ਉਹ ਕੋਈ ਸਜ਼ਾ ਦੇ ਸਕਣ ਉਹਨਾਂ ਨੂੰ ਜਾਂ ਕਿਸੇ ਦੀਆਂ ਇਨਕਰੀਮੈਂਟਾਂ ਬੰਦ ਕਰ ਸਕਣ ਉਹ ਜਾ ਕੇ ਦੇਖਦੇ ਆ ਉਹਨਾਂ ਨੂੰ ਕਹਿੰਦੇ ਆ ਵਰਬਲੀ ਗੱਲਾਂ ਹਵਾ ਦੇ ਵਿੱਚ ਚੱਲਦੀਆਂ ਵਾ ਇਸ ਤੋਂ ਜ਼ਿਆਦਾ ਕੁਛ ਨਹੀਂ ਹੈਗਾ ਜੇ ਕਾਨੂੰਨ ਦੀ ਅਮੈਂਡਮੈਂਟ ਹੋ ਕੇ ਪਿੱਛੇ ਜੇ ਬਾਦਲ ਸਰਕਾਰ ਵੇਲੇ ਕਾਨੂੰਨ ਦੀ ਅਮੈਂਡਮੈਂਟ ਹੋਈ ਆ ਲੇਕਿਨ ਉਹ ਵੀ 2008 ਚ ਲੇਕਿਨ ਉਹ ਵੀ ਅਧੂਰੀ ਆ ਉਹਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਬਿਲਕੁਲ ਨਹੀਂ ਹੈਗਾ
सज़ा की कोई कलॉज नहीं हैगी कि मैं हिंदी काम करता वा मैं पंजाबी काम नहीं करता मेरी इनक्रीमेंट रोकी जाए या मैं सज़ा दी जाए। जब तक कानूनन किसी को सज़ा नहीं दी जाती कोई कर्मचारी नहीं मानता अपनी मर्जी करते फिर उन्होंने उपर लॉबी कौन बैठी आ आई एस अफसर की लॉबी बैठी आ वो अंग्रेजी की पैदायश होंगे हिंदी की पैदायश होंगे जिहड़े जिन्हों इलाकों चो आउंदे उन्हां दी अपनी मदर टंग हुंदी उन्हां कोल उन्हां उत्ते कोई कुंडा नहीं हैगा उन्हां उत्ते कोई कुंडा नहीं कि उह क्यों नहीं काम करदे। सो इस करके इह संभावना ही नहीं मैनूं लगदी जब तक उह कानून नूं सोधिया नहीं जांदा कोई इस तरह की धारा उच नहीं आउंदी। असीं बड़े तेरा सिंह चन्न प्रिंसीपल सुजान सिंह गुरशरण सिंह डॉक्टर हरचरण सिंह उन्हां दी सरप्रस्ती हेठ असीं जदों बहुत यंग सी असीं गवर्नर दे अगे धरने मारे किन्ना कुछ किया लेकिन परनाला उत्थे दा उत्थे ही आ किन्ना कुछ होया लेकिन कोई नहीं पुछदा। चंडीगढ़ दे विच पंजाबी दे कोई हाल ही नहीं पंजाबी दा सरकारी दफ्तरां च पंजाबी नूं कोई नहीं पुछदा तुसीं एप्लीकेशन लिख के तो कोई जवाब नहीं तुहानूं दिंदा तुहानूं जां तां हिंदी जां अंग्रेजी लिखनी पऊगी। चंडीगढ़ च बोर्ड जिहड़े ओह हिंदी च लगे हुए आ ठीक आ मोहाली भी यही हाल आ भगवंत मान हुण दी सरकार ने थोड़ी जी सिरदता दिखाई आ कि बोर्ड बदलो लेकिन ओह भी ज़्यादा काम नहीं होया वो भी जब तक साढ़े को डंडा नहीं है ना जी सरकारी डंडा नहीं जब तक है किसी ने नहीं मनना कोई किसी के दिल के इस किस्म का कोई तरस नहीं है कि मैं अपनी जबान नू अपना जाति फर्ज समझ के ये जबान जिदे साडे गुरुआं दी बाणी आ जिदे साडा जिंदगी का लिटरेचर आ जिदे इन्ना कुछ पिया होया वा असी उन्हों वसारी बैठे हाँ। और मैनू लगता कि जो असी पंजाबी कहानियां दी जां पंजाबी लिटरेचर दी किसी नाल गल करदे आ वो साडे मुँह वाल ऐ देखदे आ जिवें आसमान तो आए हुंदे आ जिवें पता ही कुछ नहीं हैगा। सो भाई जब तक कानून दे विच सोध हो गए डंडा नहीं हुंदा उदों तक किसी ने मनना नहीं भाषा पाक विचारा अदारा वा की कर लूगा वो अपना माड़ा मोटा फर्ज निभाई जांदे आ इस तों वध कुछ नहीं। भैन जी एक सवाल हैगा कि जिवें साडी जिहड़ी पंजाब दी सरकार सी भगवंत मान दी सरकार आम आदमी पार्टी दी सरकार आम आदमी पार्टी की सरकार च सब तो पहला मुद्दा अपना सी भी पंजाबी नूं लागू करना ये भी गल हुई पंजाबी नूं लागू करने वास्ते कानून भी बनया कि जिहड़े बोर्ड पंजाबी च लिखे जाण नहीं तो सजा दी जाएगी वो टाइम देता सी 31 मार्च तक कुछ इदां दा कि भगवंत मान दे अपने दफ्तर च जदों भगवंत मान साइन करता वो तो पंजाबी साइन नहीं करता अंग्रेजी साइन करता कि ये तुसीं समझदे नहीं भी अपनी कहनी ते करनी च फर्क है जी। हाँ जी मैनू ये नहीं पता कि वो पंजाबी च साइन नहीं करते जी ते जे करते है तो बहुत माड़ी गल है जी वो कहनी ते करनी च फर्क तो बहुत हो गया फिर बिल्कुल जी ते इस तरह ए, ए, नहीं चल सकता कम के उन्हां नू कहण लई दुनिया तैयार रहूगी ते तुसी की करते हैं पर सानू लोकां नू अपने आप होशियार हो जाना चाहिए जाग पैना चाहिए कि सानू अपने बच्चियां नाल पंजाबी नाल प्यार पाओ जी असी आप ही बच्चियां नू पंजाबी नाल प्यार नहीं पाउंदे जिथे दादा जी कहंदे सी उथे दादू हो गया जी जिथे चाचा जी कहंदे सी उथे चाचू कहण लग गए इहो जे जिहड़े शब्द बोलदे आ अणघड़त शब्दां नू बोलदे आ बच्चे उहनां नू पंजाबी नाल प्यार नहीं पैणा उहनां नू कोई नहीं कहंदा ना मां ना प्यो कि तुसी दादा जी कहो पापा क्यों कहने बापू जी कहो किसी पता ही नहीं बापू जी कौन होंगे किसी पता नहीं चाचा कौन है चाचू है इस करके पहला घर बच्चों प्यार पैना पाना बहुत जरूरी है कि बच्चों सिखाओ बच्चों कुछ नहीं पता रिड़कना केड़ा है जी मधाणी केड़ी है मधाणी मधाणी की है मधाणी की कम करती है उन्होंने कुछ नहीं पता उन्होंने गां नहीं कहनी आती वो पता नहीं की कहंदे गौ माता जी उन्होंने मझ का नहीं पता मझ कहंदे मझ नूं दुध दुध कित्थों आउंदा है उन्होंने कख नहीं पता अपने शहर दे विच वसदे बच्चियां नूं कुछ नहीं पता दुध कित्थों आउंदा है दुध गावां दिंदियां कि मझां दिंदियां थोड़े बड़े बच्चों नूं पता लग जांदा पर घरां दे विच कोई भी उन्हां बच्चों नूं नहीं समझाउंदा कि ये पंजाबी विच इहनूं ये कहंदे आ पंजाबी विच इहनूं ये कहंदे उन्हां नूं चरखे का नहीं पता उन्हां नूं तकले का नहीं पता उन्हां नूं कख नहीं पता इस करके बच्चों के नाल पंजाबी दे शब्दों का प्यार होना चाहिए उन्हां नूं पता लगे कि असीं पंजाबी विच की बोलते हैं मां बोलती है प्यो बोलता है बच्चों कोई नहीं कहता बिल्कुल जी। मावी साहब आखिरी सवाल है
जिवें भैन जी ने बहुत वधिया गल की भी जदों तक साडे बच्चों नूं साडे सभ्याचार दा सही अर्थां च जिहड़े शब्द जिहड़े ने जां जिहड़ियां चीज़ां की पहचान ही नहीं है इहदे पिछे जिहड़ा की कारण इह तां नहीं भी असीं किसानी नालों जां अपने पेंडू कल्चर नालों जिहड़ा साडा पिंडां दा कल्चर सी सारा कुछ सी उस शहरां च आण के भुल गए ते उहदे च साडे पेरेंट्स साडे जिहड़े लोक ने उह वी जिम्मेवार ने। ਇਹ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਇਹ ਹੈ ਕਿ ਸਾਂਝੇ ਪਰਿਵਾਰ ਟੁੱਟ ਗਏ ਜੀ। ਜਦੋਂ ਸਾਂਝੇ ਪਰਿਵਾਰ ਟੁੱਟ ਗਏ ਬੱਚੇ ਇੱਥੇ ਹੁਣ ਚੰਡੀਗੜ੍ਹ ਦੇਖੀਦੇ ਆ ਜਿਹੜੇ ਆਉਂਦੇ ਆ ਪੇਇੰਗ ਗੈਸਟ ਦੇ ਵਿੱਚ ਰਹਿੰਦੇ ਆ ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਅਸੀਂ ਕੀ ਬੋਲਣਾ ਹੈ ਕੀ ਕਰਨਾ ਦੇਖਾ ਦੇਖੀ ਇੱਕ ਦੂਜੇ ਦੇ ਉਹ ਚਾਮਲ ਚਾਮਲ ਕੇ ਇਹੋ ਜਿਹੀਆਂ ਗੱਲਾਂ ਕਰਦੇ ਆ ਜਿਹੜੀਆਂ ਕਿ ਪੰਜਾਬੀ ਕਲਚਰ ਦੇ ਬਿਲਕੁਲ ਉਲਟ ਹੁੰਦੀਆਂ। ਉਹਨਾਂ ਦਾ ਪਹਿਰਾਵਾ ਦੇਖ ਲਓ, ਉਹਨਾਂ ਦਾ ਖਾਣ ਪੀਣ ਦੇਖ ਲਓ, ਉਹਨਾਂ ਦੀ ਬੋਲੀ ਦੇਖ ਲਓ, ਉਹਨਾਂ ਦਾ ਜਨਰਲ ਬਿਹੇਵੀਅਰ ਦੇਖ ਲਓ। ਜੇ ਉਹੀ ਬੱਚੇ ਪਿੰਡ 'ਚ ਰਹਿੰਦੇ ਆ ਤਾਂ ਉਹਨਾਂ ਦੇ ਉੱਤੇ ਵੱਖਰਾ ਅਸਰ ਹੁੰਦਾ, ਵੱਡਿਆਂ ਦਾ ਅਸਰ ਹੋਊਗਾ, ਮਾਂ ਬਾਪ ਦਾ ਹੋਊਗਾ। ਜਦੋਂ ਸਾਂਝੇ ਪਰਿਵਾਰ 'ਚ ਰਹਿੰਦੇ ਆ ਉਹਨਾਂ ਦਾ ਅਸਰ ਹੋਰ ਹੁੰਦਾ। ਜਦੋਂ ਹੁਣ ਪੜ੍ਹਾਈ ਦੇ ਕਰਕੇ ਨੌਕਰੀਆਂ ਕਰਕੇ ਦੂਰ ਦੂਰ ਜਾਣਾ ਪੈਂਦਾ ਤਾਂ ਬੱਚੇ ਇੰਡੀਪੈਂਡੈਂਟ ਹੋ ਜਾਂਦੇ ਆ ਅਤੇ ਉਹ ਉਮਰ ਦੇ ਵਿੱਚ ਇਹੋ ਜਿਹਾ ਹੁੰਦਾ ਕਿ ਗਾਈਡੈਂਸ ਉਹਨਾਂ ਨੂੰ ਕੋਈ ਨਹੀਂ ਮਿਲਦੀ। ਸੋ ਉਹ ਆਪਣੀ ਮਰਜ਼ੀ ਦੇ ਨਾਲ ਜਿਵੇਂ ਜਿਵੇਂ ਉਹਨਾਂ ਨੂੰ ਚੱਲੀ ਜਾਂਦਾ ਚੰਗਾ ਲੱਗਦਾ ਅਤੇ ਕੁਛ ਜਿਹੜੇ ਹੈ ਪੰਜਾਬੀ ਬੋਲਦੇ ਪਿੰਡਾਂ 'ਚ ਅਤੇ ਹੌਲੀ ਹੌਲੀ ਜਦੋਂ ਸ਼ਹਿਰ 'ਚ ਆਉਂਦੇ ਆ ਉਹਨਾਂ ਨੂੰ ਚੰਗਾ ਲੱਗਦਾ ਕਿ ਯਾਰ ਅੰਗਰੇਜ਼ੀ ਬੋਲ ਕੇ ਸ਼ਾਇਦ ਮੈਂ ਕੋਈ ਅਸਰ ਰਸੂਖ ਇਹੋ ਜਿਹਾ ਵਧਾ ਲੂੰਗਾ ਜਾਂ ਮੇਰਾ ਕੋਈ ਜ਼ਿਆਦਾ ਮੰਨਣਗੇ ਅਤੇ ਉਹਨਾਂ ਨੂੰ ਇੱਕ ਚਾਅ ਚਾਅ ਦੇ ਵਿੱਚ ਹੁੰਦਾ। ਦੂਜੀ ਗੱਲ ਆ ਸਾਡੇ ਇੱਥੇ ਨੌਕਰੀਆਂ ਨਹੀਂ ਮਿਲਦੀਆਂ, ਬੇਰੁਜ਼ਗਾਰੀ ਵੱਧ ਕਰਕੇ ਅਸੀਂ ਘਰਦੇ ਖੁਦ ਹੀ ਕਹਿੰਦੇ ਕਿ ਤੁਸੀਂ ਆਈਲਟਸ ਕਰੋ, ਪਹਿਲਾਂ ਅੰਗਰੇਜ਼ੀ 'ਚ ਮਹਾਰਤ ਹਾਸਲ ਕਰੋ ਫਿਰ ਬਾਅਦ ਜਾਓ ਜਾ ਕੇ ਨੌਕਰੀਆਂ ਲਓ। ਜਦੋਂ ਅਸੀਂ ਉਹ ਖੁਦ ਕਹਿ ਰਹੇ ਹਾਂ ਕਿ ਅੰਗਰੇਜ਼ੀ ਪੜ੍ਹੋ ਆਈਲਟਸ ਕਰੋ ਅਤੇ ਬਾਅਦ ਜਾਓ ਤਾਂ ਫਿਰ ਬੱਚੇ ਕੀ ਕਰਨਗੇ? ਬੱਚਿਆਂ ਨੂੰ ਕਈਆਂ ਨੂੰ ਆਉਂਦੀ ਉਹ ਨਹੀਂ, ਵਿਚਾਰੇ ਚਾਰ ਬੈਂਡ 'ਤੇ ਖੜ੍ਹ ਜਾਂਦੇ, ਪੰਜ 'ਤੇ ਖੜ੍ਹ ਜਾਂਦੇ ਆ, ਫਿਰ ਉਹਨਾਂ ਦੇ ਟਿਊਸ਼ਨਾਂ ਰਖਾ ਰਖਾ ਕੇ ਉਹਨਾਂ ਨੂੰ ਘੂਰ ਘੱਪ ਕਰਕੇ ਵੀ ਨਹੀਂ 6 ਬੈਂਡ ਲੈਣੇ ਹੀ ਲੈਣੇ ਆ ਅਤੇ ਇਹਨੂੰ ਅੰਗਰੇਜ਼ੀ ਨੂੰ ਰੱਟਾ ਲਾਓ, ਜਿਉਂ ਮਰਜ਼ੀ ਕਰੋ, 6 ਬੈਂਡ ਲੈ ਕੇ ਬਾਹਰ ਜਾਓ ਆਪਦਾ, ਇੱਥੇ ਕੁਛ ਨਹੀਂ ਹੈ। ਸੋ ਇਹ ਜਿਹੜੀਆਂ ਗੱਲਾਂ ਹੈਗੀਆਂ ਬਹੁਤ ਸਾਰੀਆਂ ਵਿੱਚ ਆ ਜਾਂਦੀਆਂ। ਸਾਂਝੇ ਪਰਿਵਾਰਾਂ ਦਾ ਹੋ ਗਿਆ, ਖੇਤੀ ਦੇ ਕਿੱਤਿਆਂ ਨਾਲ ਟੁੱਟਣਾ ਹੋ ਗਿਆ, ਪਿੰਡ 'ਚੋਂ ਬਾਹਰ ਚੱਲ ਗਏ ਹੈ, ਮਾਈਗ੍ਰੇਸ਼ਨ ਹੋ ਗਈ, ਕੁਛ ਜਿਹੜੇ ਸਰਕਾਰਾਂ ਨੇ ਜਾਲ ਵਿਛਾਏ ਹੋਏ ਆ, ਨਸ਼ਾ ਪੱਤਾ ਹੋ ਗਿਆ ਪਿੰਡਾਂ 'ਚ, ਜਿਹੜਾ ਸੁਸਾਇਟੀ ਨਹੀਂ ਉਹੋ ਜਿਹੀ ਰਹੇਗੀ, ਇਸੇ ਤਰ੍ਹਾਂ ਜਿਹੜੇ ਪਿੰਡਾਂ ਦਾ ਕਲਚਰ ਹੈਗਾ ਸਾਰਾ ਹੀ ਬਦਲ ਗਿਆ, ਕੱਚੇ ਕੋਠੇ ਕਿੱਥੇ ਰਹਿ ਗਏ ਆ ਅਤੇ ਕੱਚੀਆਂ ਘਲਾੜੀਆਂ ਅਤੇ ਉਹ ਖੂਹ ਕਿੱਥੇ ਰਹਿ ਗਏ ਆ ਅਤੇ ਹੁਣ ਉਹ ਗੱਲ ਹੀ ਨਹੀਂ ਰਹੇਗੀ। ਸੋ ਇਸ ਕਰਕੇ ਬੱਚੇ ਵੀ ਹੁਣ ਮਾਡਰਨ ਬਣ ਗਏ ਅਤੇ ਮਾਡਰਨ ਦੇ ਵਿੱਚ ਜਿਹੜੀ ਹੈ ਪਹਿਰਾਵਾ ਹੋ ਗਿਆ, ਖਾਣ ਪੀਣ ਹੋ ਗਿਆ ਅਤੇ ਬੋਲੀ ਹੋ ਗਈ, ਉਹ ਸਾਰੀ ਬਦਲ ਗਈ। ਸੋ ਉਸ ਬੋਲੀ ਦੇ ਵਿੱਚ ਜਿਹੜਾ ਹੈਗਾ ਬਾਹਰ ਜਾ ਕੇ ਅਸੀਂ ਜ਼ਰੂਰ ਹੈ ਫਿਰ ਮੁੜਦੇ ਹਾਂ, ਜਦੋਂ ਅਸੀਂ ਕਿਤੇ ਬਾਹਰਲੇ ਦੇਸ਼ ਜਾਂਦੇ ਹਾਂ ਪੱਗ ਬੰਨੀ ਹੈ ਦੇਖਦੇ ਹਾਂ ਪੰਜਾਬੀ ਹੈ, ਭੱਜ ਕੇ ਅਸੀਂ ਪੰਜਾਬੀ 'ਚ ਗੱਲ ਕਰਦੇ, ਉੱਥੇ ਸੁਭਾਵਾਂ 'ਚ ਵੀ ਪੰਜਾਬੀ ਬੜੀ ਬੋਲੀ ਜਾਂਦੀ ਹੈ। ਔਰ ਉੱਥੇ ਪਾਕਿਸਤਾਨੀ ਅਤੇ ਈਵਨ ਕਨੇਡਾ ਦੇ, ਆਸਟ੍ਰੇਲੀਆ ਦੇ, ਪੰਜਾਬ ਦੇ, ਆਪਣੇ ਇੱਧਰ ਇੰਡੀਆ ਦੇ ਸਾਰੇ ਇਕੱਠੇ ਹੋ ਕੇ ਬੜਾ ਵਧੀਆ ਪੰਜਾਬੀ ਬੋਲਦੇ ਆ, ਬਹੁਤ ਸੋਹਣੇ ਕਾਰਜਕ੍ਰਮ ਕਰਦੇ ਆ ਉਹ, ਔਰ ਬੜੇ ਸੋਹਣੇ ਸੈਲੀਬ੍ਰੇਸ਼ਨ ਕਰਦੇ ਆ, ਔਰ ਬੜੀਆਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨੇ ਰਾਸ਼ਟਰਪਤੀਆਂ ਨੇ ਕਿਹਾ ਕਿ ਯਾਰ ਪੰਜਾਬੀਆਂ ਦਾ ਕਲਚਰ ਇੱਥੇ ਹੋਣਾ ਜ਼ਰੂਰੀ ਹੈ। ਔਰ ਫਰਾਂਸ ਦੇ ਵਿੱਚ ਚੌਥੀ ਜਮਾਤ ਦੇ ਵਿੱਚ ਸਾਡੇ ਇੱਥੋਂ ਦੀਆਂ ਕਹਾਣੀਆਂ ਪੜ੍ਹਾਈਆਂ ਜਾਂਦੀਆਂ, ਜਿਹੜੀ ਇੱਥੇ ਸੀਗੀ ਲੜਾਈ ਹੋਈ ਸੀਗੀ, ਸਾਨੂੰ ਉਹਨਾਂ ਬਾਰੇ ਪਤਾ ਨਹੀਂ ਹੈਗਾ। ਸਾਡਾ ਹੋਰ ਇਤਿਹਾਸ ਬਾਹਰ ਬਹੁਤ ਪਿਆ, ਬਾਹਰਲੇ ਲੋਕ ਜਾਣਦੇ ਆ ਪਰ ਸਾਨੂੰ ਕੋਈ ਪਤਾ ਨਹੀਂ ਹੈਗਾ। ਸੋ ਇਹ ਸਾਰੀਆਂ ਸਮੱਸਿਆਵਾਂ ਇੱਕ ਲੈਵਲ 'ਤੇ ਨਹੀਂ ਹੈਗੀਆਂ ਕਿ ਇਕੱਲੀ ਬੋਲੀ ਹੈਗੀ ਹੈ, ਹੋਰ ਬਹੁਤ ਸਾਰੀਆਂ ਪੜਤਾਂ ਹੈਗੀਆਂ ਜਿਨ੍ਹਾਂ ਦੇ ਪਿੱਛੇ ਸਰਕਾਰ ਮੁੱਢਲੇ ਤੌਰ 'ਤੇ ਜ਼ਿੰਮੇਵਾਰ ਹੈ, ਬਾਕੀ ਜਿਹੜੇ ਆਪਣੇ ਬੰਦੇ ਹੈਗੇ ਆ ਪੰਜਾਬੀ ਦੇ ਰਖਵਾਲੇ ਹੈ, ਪੰਜਾਬੀ ਨੂੰ ਪਿਆਰ ਕਰਨ ਵਾਲੇ ਹੈ, ਉਹ ਵੀ ਥੋੜ੍ਹੇ ਜਿਹੇ ਇਸ ਪਾਸੇ ਹੈਗੇ ਹੈ ਕਿਉਂਕਿ ਉਹਨਾਂ ਦੀਆਂ ਮਜਬੂਰੀਆਂ, ਰੁਜ਼ਗਾਰ ਚਾਹੀਦਾ ਹੈ, ਬੱਚਿਆਂ ਨੂੰ ਕੰਮ ਚਾਹੀਦਾ ਹੈ, ਬੱਚਿਆਂ ਨੇ ਜਿਹੜੀ ਹੈਗੀ ਆ ਨਵੀਂ ਚੀਜ਼ ਚਾਹੀਦੀ ਹੈ, ਚੇਂਜ ਆਉਣੀ ਚਾਹੀਦੀ ਹੈ। ਸੋ ਉਹ ਵੀ ਵਿੱਚ ਉੱਪ ਰਹਿੰਦੇ ਆ ਕਿ ਚਲੋ ਹੁਣ ਇਹਨਾਂ ਨਾਲ ਬਹੁਤੀ ਗੱਲ ਕਾਹਦੂ ਕਰਨੀ ਹੈ, ਬੱਚੇ ਮੰਨਦੇ ਨਹੀਂ ਹੈ ਜੀ, ਅੱਗੋਂ ਕਹਿ ਦਿੰਦੇ ਆ। ਸੋ ਇਹ ਸਾਰੀਆਂ ਸਮੱਸਿਆਵਾਂ ਦਾ ਜਿਹੜਾ ਹੈਗਾ ਹੌਲੀ ਹੌਲੀ ਹੱਲ ਨਿਕਲੂਗਾ, ਮੋੜਾ ਪਊਗਾ। ਉਮੀਦ ਰੱਖਦੇ ਹਾਂ ਵੀ ਆਉਂਦੇ 5-7-10 ਸਾਲਾਂ ਦੇ ਵਿੱਚ ਇਹ ਫਰਕ ਜ਼ਰੂਰ ਸਾਹਮਣੇ ਦਿਖੂਗਾ ਕਿ ਪੰਜਾਬੀ ਮੁੜ ਆਪਣੇ ਪੈਰਾਂ ਸਿਰ ਹੋਏਗੀ ਅਤੇ ਸਾਰਾ ਕੁਛ ਉਸੇ ਤਰ੍ਹਾਂ ਹੀ ਚੱਲੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤੁਸੀਂ ਬਹੁਤ ਪੰਜਾਬ ਦੇ ਹਰ ਮਸਲੇ ਨੂੰ, ਪੰਜਾਬੀ ਮਾਂ ਬੋਲੀ ਨੂੰ ਅਤੇ ਪੰਜਾਬੀ 'ਚ ਵਿਸਰ ਰਹੇ ਸ਼ਬਦਾਂ ਨੂੰ, ਹਰ ਇੱਕ ਤਰੀਕੇ ਜਿਹੜੀਆਂ ਗੱਲਾਂ ਨੂੰ ਅਸੀਂ ਵਿਚਾਰਤ ਕੀਤੀ ਹੈ। ਸੋ ਅੱਜ ਲੋੜ ਇਸ ਗੱਲ ਦੀ ਹੈ ਕਿ ਜਿੱਥੇ ਸਰਕਾਰਾਂ ਜ਼ਿੰਮੇਵਾਰ ਨੇ ਉੱਥੇ ਅਸੀਂ ਆਪ ਖੁਦ ਵੀ ਜ਼ਿੰਮੇਵਾਰ ਹਾਂ। ਅਸੀਂ ਆਪਣੇ ਘਰਾਂ 'ਚ ਪੰਜਾਬੀ ਨੂੰ ਵਿਸਾਰ ਚੁੱਕੇ ਹਾਂ। ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਅੰਗਰੇਜ਼ੀ ਬੋਲਾਂਗੇ ਤਾਂ ਅਸੀਂ ਪਤਾ ਨਹੀਂ ਕਿੱਡੇ ਕੁ ਵੈਸਟਨਾਈਜ਼ ਹੋ ਜਾਵਾਂਗੇ। ਸੋ ਜਦੋਂ ਤੱਕ ਆਪਣੀ ਬੋਲੀ ਜੇ ਤੁਸੀਂ ਭੁੱਲ ਗਏ, ਜੇ ਵਿਕਾਸ ਕਰਨਾ ਤਾਂ ਤੁਹਾਨੂੰ ਆਪਣੀ ਬੋਲੀ 'ਚ ਵਿਕਾਸ ਕਰਨਾ ਪਊਗਾ। ਸੋ ਅੱਜ ਯਤਨ ਇਸ ਗੱਲ ਦਾ ਕਿ ਕਿਤਾਬਾਂ ਲਿਖੀਆਂ ਜਾ ਰਹੀਆਂ, ਨਾਵਲ ਲਿਖੇ ਜਾ ਰਹੇ ਨੇ, ਗੀਤਕਾਰ ਸਭ ਕੁਝ ਲਿਖੇ ਜਾ ਰਹੇ ਨੇ, ਨਾਟਕ ਲਿਖੇ ਜਾ ਰਹੇ ਨੇ, ਪਰ ਅਸੀਂ ਸਾਰਾ ਕੁਝ ਦੇ ਯਤਨ ਕਰਨ ਦੇ ਬਾਵਜੂਦ ਵੀ ਅਸੀਂ ਇਕੱਠੇ ਨਹੀਂ ਹੋ ਪਾ ਰਹੇ। ਜਦੋਂ ਤੱਕ ਅਸੀਂ ਸਾਰੇ ਇਕੱਠੇ ਹੋ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ ਨਾ ਬਚਾ ਸਕੇ ਤੇ ਆਪਣੀ ਕੌਮ ਨੂੰ ਨਹੀਂ ਬਚਾ ਸਕਾਂਗੇ, ਆਪਾਂ ਆਪਣੇ ਆਪ ਨੂੰ ਨਹੀਂ ਬਚਾ ਸਕਾਂਗੇ। ਸੋ ਇਸ ਕਰਕੇ ਸਭ ਅੱਜ ਰਲ ਕੇ ਹੀ ਪੰਜਾਬੀ ਨੂੰ ਬਚਾਇਆ ਜਾ ਸਕਦਾ, ਪੰਜਾਬੀ ਸਾਹਿਤ ਨੂੰ ਬਚਾਇਆ ਜਾ ਸਕਦਾ,
ਪਿੰਡਾਂ ਨੂੰ ਬਚਾਇਆ ਜਾ ਸਕਦਾ। ਸੋ ਆਓ ਰਲ ਕੇ ਅਸੀਂ ਇਹਨਾਂ ਸਾਹਿਤਕਾਰਾਂ ਕਲਾਕਾਰਾਂ ਇਹਨਾਂ ਸਭ ਨੂੰ ਨਾਲ ਮਿਲ ਕੇ ਇੱਕ ਸਾਂਝਾ ਜਿਹੜਾ ਪਲੇਟਫਾਰਮ ਉਸਾਰੀਏ ਤੇ ਪੰਜਾਬੀ ਮਾਂ ਬੋਲੀ ਵਾਸਤੇ ਜਿਹੜਾ ਕੰਮ ਕੀਤਾ ਜਾ ਸਕਦਾ ਉਹਨੂੰ ਸਿਰੇ ਲਾਈਏ। ਇਹਨਾਂ ਗੱਲਾਂ ਦੇ ਨਾਲ ਹੀ ਸਾਰਿਆਂ ਦਾ ਤੁਹਾਡਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸੋ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।